ਮਾਈ ਰੇਡੀਓ 580 AM ਤੋਂ ਤੁਸੀਂ ਸੁਣ ਰਹੇ ਪ੍ਰੋਗਰਾਮ ਪਰਵਾਜ਼। ਤੁਹਾਡਾ ਸਵਾਗਤ ਹੈ ਜੀ ਆਇਆਂ ਨੂੰ। ਕਿ ਅੱਜ ਦੇ ਪ੍ਰੋਗਰਾਮ ਵਿੱਚ ਪਰਸਨੈਲਿਟੀ ਪ੍ਰੋਫਾਈਲ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਅਸੀਂ ਮੁਲਾਕਾਤ ਲੈ ਕੇ ਹਾਜ਼ਰ ਹੁੰਦੇ ਹਾਂ ਤੇ ਅੱਜ ਮੈਨੂੰ ਬਹੁਤ ਖੁਸ਼ੀ ਹੈ, ਵੈਸੇ ਤੁਸੀਂ ਸੋਸ਼ਲ ਮੀਡੀਆ ਤੇ ਵੀ ਵੇਖ ਲਿਆ ਹੋਏਗਾ, ਅਸੀਂ ਆਲਵੇਜ਼ ਅਪਡੇਟ ਪਹਿਲਾਂ ਹੀ ਪਾ ਦਿੱਤੀ ਕਿ ਕਿਹਦੇ ਨਾਲ ਗੱਲਬਾਤ ਕਰ ਰਹੇ ਹਾਂ ਤੇ ਅੱਜ ਮੈਨੂੰ ਬੜੀ ਖੁਸ਼ੀ ਹੈ ਗੱਲਬਾਤ ਕਰਕੇ ਜੋ ਜਸਕਿਰਨ, ਅਸੀਂ ਵੈਸੇ ਜੱਸੂ ਕਹਿ ਲਈ ਤਾਂ ਪਿਆਰ ਦੇ ਨਾਲ, ਜਸਕਿਰਨ ਮਹਿਤਾ ਹੋਰਾਂ ਦੇ ਨਾਲ ਮੈਂ ਗੱਲਬਾਤ ਲੈ ਕੇ ਹਾਜ਼ਰ ਹੋ ਰਹੀ ਹਾਂ। ਜਸਕਿਰਨ ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ, ਵੈਲਕਮ ਟੂ ਆਵਰ ਸ਼ੋ। Thank you Raj, it's nice to be here. ਅੱਜ ਮੈਂ ਪਹਿਲੀ ਵਾਰੀ ਸਟੂਡੀਓ ਨਵਾਂ ਦੇਖਿਆ, ਸੋ ਬਹੁਤ ਖੁਸ਼ੀ ਮਿਲੀ ਮੈਨੂੰ ਵੀ। ਥੈਂਕ ਯੂ ਸੋ ਮਚ। ਆਈ ਨੋ, ਮੈਨੂੰ ਯਾਦ ਹੈ ਕਿ ਜਦੋਂ ਰੇਡੀਓ ਦੀ ਐਪਲੀਕੇਸ਼ਨ ਵੀ ਚੱਲ ਰਹੀ ਸੀ ਤੇ ਤੁਸੀਂ ਵੀ, ਆਪਾਂ ਸਾਰੇ ਵੀ ਵਰ ਪਾਰਟ ਆਫ ਇਟ ਟੂ। Yeah, exactly. So growth ਦੇਖੀ ਆ over the years, so congratulations for this. ਜੀ ਥੈਂਕ ਯੂ ਸਾਰਿਆਂ ਵਾਸਤੇ, ਹੈ ਨਾ। ਆਪਾਂ ਸਾਰੇ ਐਂਡ ਕਮਿਊਨਿਟੀ ਬੜੀ ਵੱਡੀ ਹੋ ਰਹੀ ਹੈ, ਗਰੋ ਹੋ ਰਹੀ ਹੈ ਐਂਡ ਜ਼ਰੂਰਤ ਸੀ ਕਮਿਊਨਿਟੀ ਦੀ ਕਿ ਆਪਣਾ 24 ਘੰਟੇ ਦਾ ਰੇਡੀਓ ਸਟੇਸ਼ਨ ਹੋਵੇ। Agreed. ਜੀ ਤੇ ਅੱਜ ਦੇ ਪ੍ਰੋਗਰਾਮ ਵਿੱਚ ਸਭ ਤੋਂ ਪਹਿਲਾਂ ਤਾਂ ਜੋ ਪਰਸਨੈਲਿਟੀ ਪ੍ਰੋਫਾਈਲ ਪ੍ਰੋਗਰਾਮ ਹੁੰਦਾ, ਇਹਦੇ ਵਿੱਚ ਅਸੀਂ ਜਿੱਦਾਂ ਤੁਹਾਡੀ ਲਾਈਫ ਸਟੋਰੀ ਆ, ਤੁਹਾਡੇ ਬਾਰੇ ਜਾਣਨਾ ਚਾਹਾਂਗੇ ਤੇ ਇਹਦੇ ਨਾਲ ਵਿੱਚ ਵਿਚਾਲੇ ਬਹੁਤ ਸਾਰੇ ਸਵਾਲ ਵੀ ਹੋਣਗੇ ਕਿਉਂਕਿ ਤੁਸੀਂ ਇੱਥੋਂ ਦੇ ਬੋਰਨ ਬ੍ਰੌਟ ਅਪ ਹੋ ਤੇ ਉਹਦੇ ਨਾਲ ਜਿਹੜੇ ਪੇਰੈਂਟਸ ਪ੍ਰੋਗਰਾਮ ਸੁਣ ਰਹੇ ਨੇ, ਜਿਨ੍ਹਾਂ ਦੇ ਬੱਚੇ ਛੋਟੇ ਨੇ, ਵੱਡੇ ਹੋ ਰਹੇ ਜਾਂ ਟੀਨੇਜਰਸ ਐਂਡ ਸੋ ਔਨ, ਐਂਡ ਕੁਝ ਰਿਲੇਟ ਵੀ ਕਰ ਸਕਣਗੇ ਇਸ ਤੁਹਾਡੀ ਗੱਲਬਾਤ ਦੇ ਨਾਲ, ਸਟੋਰੀ ਦੇ ਨਾਲ। ਸੋ ਆਪਣੇ ਬਾਰੇ ਦੱਸੋ ਕਿ ਤੁਸੀਂ ਐਡਮਿੰਟਨ ਦੇ ਵਿੱਚ ਹੀ ਜਨਮੇ। ਆਈ ਨੋ ਯੂ ਆਰ ਅ ਯੰਗ ਵੂਮਨ ਐਂਡ ਯੂ ਹੈਵ ਅ ਵੈਰੀ ਪ੍ਰੋਮਿਸਿੰਗ ਕਰੀਅਰ, ਫੈਮਿਲੀ ਵਧੀਆ ਤਰੀਕੇ ਨਾਲ ਇੱਥੇ ਰਹਿ ਰਹੇ ਹੋ ਤੇ ਕਿੱਥੇ ਐਡਮਿੰਟਨ 'ਚ ਬੋਰਨ ਹੋਏ ਜਾਂ ਐਡਮਿੰਟਨ ਤੋਂ ਪਹਿਲਾਂ ਬਾਹਰ ਕਿਤੇ? ਨੋ, ਸੋ ਆਈ ਗੈਸ ਇੱਕ ਹੋਰ ਸਿਟੀ ਹੈਗੀ ਜਿਹੜੀ ਐਡਮਿੰਟਨ ਤੋਂ ਜ਼ਿਆਦਾ ਠੰਡ ਪੈਂਦੀ ਆ, ਵਿਨਿਪੈਗ। ਸੋ ਮੇਰਾ ਬਰਥ ਵਿਨਿਪੈਗ ਦਾ ਹੈਗਾ। ਅੱਛਾ ਜੀ। ਤੇ ਮੋਸਟਲੀ ਫਰਸਟ 2 decades ਉੱਥੇ ਸਪੈਂਡ ਕੀਤੇ, ਫਿਰ ਐਡਮਿੰਟਨ ਮੂਵ ਹੋ ਗਈ ਫਰਦਰ ਸਕੂਲਿੰਗ ਵਾਸਤੇ। ਹਾਂਜੀ। ਤੇ ਫੈਮਿਲੀ ਪੇਰੈਂਟਸ ਉੱਥੇ ਜਸ ਪੜ੍ਹਾਈ ਕਰਕੇ ਇੱਥੇ ਮੂਵ ਹੋਏ ਸੀ? ਹਾਂਜੀ, ਸਟ੍ਰਿਕਟਲੀ ਪੜ੍ਹਾਈ ਆ। ਮੈਂ ਛੋਟੀ ਫੈਮਿਲੀ ਆ, ਜਸ ਮਮ ਡੈਡ ਬ੍ਰਦਰ, ਔਰ ਵਿਨਿਪੈਗ ਹੈਗੇ ਆ। ਸੋ ਮੈਂ ਇੱਥੇ ਮੂਵ ਹੋਈ ਸੀ ਗ੍ਰੈਜੂਏਟ ਸਟੱਡੀਜ਼ ਵਾਸਤੇ। ਅੱਛਾ ਜੀ। ਸੋ ਫਰਸਟ ਟਾਈਮ ਸੀਗਾ ਘਰ ਤੋਂ ਦੂਰ ਜਾਣਾ, ਸੋ ਬਿਗ ਡੀਲ ਸੀਗੀ। ਸੋ ਇਵਨ ਦੋ ਐਡਮਿੰਟਨ ਓਨਲੀ 1.5 ਘੰਟੇ ਦੀ ਫਲਾਈਟ ਆ, ਫਿਰ ਵੀ ਸਾਡੇ ਵਾਸਤੇ ਵੱਡੀ ਐਡਜਸਟਮੈਂਟ ਸੀ ਐਂਡ ਆਲਮੋਸਟ ਪੇਰੈਂਟਸ ਇੱਥੇ ਹੁੰਦੇ ਹੀ ਸੀ ਐਵਰੀ ਮੰਥ। ਜੀ ਕੁੜੀਆਂ ਦਾ ਖਾਸ ਕਰਕੇ ਉਹਨਾਂ ਨੂੰ ਹੁੰਦਾ ਨਾ ਕਿ ਜਦੋਂ ਕਿਤੇ ਮੂਵ ਹੁੰਦੀਆਂ ਐਂਡ ਵੈਰੀ ਪ੍ਰੋਟੈਕਟਿਵ। ਤੇ ਇਹਦੇ ਨਾਲ ਹੁਣ ਤੁਸੀਂ ਐਡਮਿੰਟਨ 'ਚ ਆਏ ਤੇ ਫਿਰ ਐਡਮਿੰਟਨ 'ਚ ਹੀ ਰਹਿਣ ਦਾ ਸੋਚ ਲਿਆ। ਹਾਊ ਡਿਡ ਇਟ ਹੈਪਨ? ਲੌਂਗ ਸਟੋਰੀ। ਸੋ ਜਦੋਂ ਮੈਂ ਇੱਥੇ ਮੂਵ ਹੋਈ ਸੀ ਯੂਨੀਵਰਸਿਟੀ ਵਾਸਤੇ, ਸੋ ਇਸ ਪੋਸਟ ਫॉर ਗ੍ਰੈਜੂਏਟ ਸਟੱਡੀਜ਼। ਹਾਂਜੀ। ਉਦੋਂ ਥੋੜੇ ਚਿਰ ਬਾਅਦ ਮੈਨੂੰ ਮੇਰੇ ਹੁਣ ਲਾਈਫ ਪਾਰਟਨਰ ਮਿਲਿਆ। So he's raised and brought up in Edmonton/Sherwood Park. ਹਾਂਜੀ। So life ਦੀ story ਗਾਂ ਦੀ ਗਾਂ ਵਧੀ ਗਈ, ਸਾਡੇ family business ਸ਼ੁਰੂ ਹੋ ਗਿਆ, ਵਿਆਹ ਹੋ ਗਿਆ। ਉਸ ਤੋਂ ਬਾਅਦ traditional ਕੁੜੀ move ਹੋ ਜਾਂਦੀ ਆ to husband's house, exactly same picture ਸਾਡੀ ਹੋਈ। So ਐਡਮਿੰਟਨ ਦੇ ਵਿੱਚ ਹੀ ਰਹਿ ਗਏ ਤੇ ਉਸ same time ਮੇਰੀ ਗਾਂ further education ਵੀ ਐਡਮਿੰਟਨ ਵਿੱਚ ਹੀ ਸੀ। So ਕੋਈ ਕੁਐਸਚਨ ਹੀ ਹੈ ਨਹੀਂ ਸੀ ਹੋਰ ਸਿਟੀ ਜਾਣ ਦਾ। ਅਫਕੋਰਸ ਦਿਲ ਤਾਂ ਕਰਦਾ, ਸਪੈਸ਼ਲੀ ਇਹੋ ਜਿਹੇ ਠੰਡੇ ਦਿਨ ਬਈ ਥੋੜੇ ਗਰਮ ਜਗ੍ਹਾ ਹੋਵੇ, ਬਟ ਐਡਮਿੰਟਨ ਇਜ਼ ਹੋਮ ਫॉर ਨਾਓ। ਫਿਊਚਰ ਦਾ ਕੋਈ ਪਤਾ ਨਹੀਂ ਹੁੰਦਾ, ਰਾਈਟ? ਬਿਊਟੀਫੁਲ ਐਂਡ ਬੜੀ ਵਧੀਆ ਤਰੀਕੇ ਨਾਲ ਤੁਸੀਂ ਦੱਸਿਆ ਕਿ ਕਿਵੇਂ ਉੱਥੋਂ ਤੇ ਜਿਵੇਂ ਆਪਣਾ ਟ੍ਰੈਡੀਸ਼ਨ ਹੈ ਕੈਨੇਡੀਅਨ, ਇੱਥੇ ਤੁਸੀਂ ਬੋਰਨ ਬੱਚੇ ਵੀ, ਐਂਡ ਕਿਵੇਂ ਤੁਸੀਂ ਐਡਜਸਟਮੈਂਟ ਕਰਦੇ ਹੋ ਕਿਵੇਂ, ਐਂਡ ਇਹਦੇ ਨਾਲ ਜੋ ਤੁਸੀਂ ਫਿਰ ਇੱਥੇ ਹੁਣ ਕੰਮ ਕੀ ਕਰਦੇ ਹੋ? ਵਾਟ ਇਜ਼ ਯੂਰ ਪ੍ਰੋਫੈਸ਼ਨ? ਸੋ ਹੁਣ ਮੈਂ ਬਾਇਓਕੈਮਿਸਟ ਹਾਂ, ਬੈਕਗ੍ਰਾਉਂਡ ਮੇਰਾ ਸਾਇੰਟਿਸਟ ਹਾਂ ਮੈਂ। ਸੋ ਹੁਣ ਮੈਂ ਕੰਮ ਕਰਦੀ ਹਾਂ ਕਲੀਨਿਕਲ ਰਿਸਰਚ ਆਰਗੇਨਾਈਜੇਸ਼ਨ ਦੇ ਨਾਲ। ਠੀਕ ਹੈ। ਸੋ ਸਿੰਪਲ ਲੈਂਗੁਏਜ ਦੇ ਵਿੱਚ ਅਸੀਂ ਕੀ ਕਰਦੇ ਹਾਂ, ਜਦੋਂ ਨਵੇਂ ਡਰੱਗਸ ਡਿਸਕਵਰ ਹੁੰਦੇ ਆ ਐਂਡ ਫਾਰਮਾਸਿਊਟੀਕਲ ਕੰਪਨੀ ਨੇ ਉਹਨਾਂ ਨੂੰ ਟੈਸਟ ਕਰਨਾ ਹੁੰਦਾ ਕਲੀਨਿਕਲ ਟਰਾਇਲਸ ਦੇ ਵਿੱਚ। ਸੋ ਹੁਣ ਮੋਸਟਲੀ ਲੋਕ ਫੈਮਿਲੀਅਰ ਹੋ ਗਏ ਕਲੀਨਿਕਲ ਟਰਾਇਲਸ ਨਾਲ ਬਿਕਾਜ਼ COVID-19 ਵੈਕਸੀਨ ਕਰਕੇ। ਅਸੀਂ ਸੈਟਅਪ ਕਰਦੇ ਹਾਂ ਕਲੀਨਿਕਲ ਟਰਾਇਲਸ ਸਾਰੀ ਦੁਨੀਆ ਦੇ ਵਿੱਚ। ਸਾਡਾ ਹੈਡ ਆਫਿਸ ਹੈਗਾ ਇੱਥੇ ਐਡਮਿੰਟਨ ਦੇ ਵਿੱਚ ਐਂਡ ਪੈਰਿਸ ਦੇ ਵਿੱਚ। ਅੱਛਾ ਜੀ। ਸੋ ਮੈਂ ਪਾਰਟ ਆਫ ਦਾ ਐਡਮਿੰਟਨ ਯੂਨਿਟ ਹੈਗੀ ਹਾਂ, ਬਟ ਕੰਪਨੀ ਗਲੋਬਲ ਆ, ਆਲ ਓਵਰ ਦ ਵਰਲਡ ਸਾਡੇ ਡਰੱਗਸ ਟੈਸਟ ਹੁੰਦੇ ਆ ਤੇ ਫਿਰ ਜਦੋਂ ਪਾਸ ਹੋ ਜਾਂਦੇ ਕਲੀਨਿਕਲ ਟਰਾਇਲਸ ਫਿਰ ਮਾਰਕੀਟ ਤੇ ਆਉਂਦੇ ਆ। ਸੋ ਅਸੀਂ ਮਿਡਲ ਪਰਸਨ ਹੈਗੇ ਆ ਬਿਟਵੀਨ ਫਾਰਮਾਸਿਊਟੀਕਲ ਤੇ ਕਹਿ ਲਓ ਮਾਰਕੀਟ ਐਂਡ ਕਲੀਨਿਕਲ ਟੈਸਟਿੰਗ। ਸੋ ਅਸੀਂ ਸੈਟਅਪ ਕਰਦੇ ਹਾਂ ਐਂਡ ਉਹਦਾ ਦੇਖਣਾ ਹੁੰਦਾ ਬਈ ਡਰੱਗ ਸੇਫ ਹੈਗੇ ਆ, ਕਿੰਨੀ ਡੋਜ਼ ਦੇ ਸਕਦੇ ਆ ਸੇਫਲੀ, ਐਕਸੈਟਰਾ, ਕਿਹੜੀ ਯੂਸਸ ਹੈਗੀ ਆ। ਸੋ ਡਿਸਕਵਰੀ ਮੈਡੀਸਨ।
ਠੀਕ ਹੈ ਜੀ ਸੋ ਸਾਡੀ ਕੁੜੀ ਸਾਇੰਟਿਸਟ ਹੈ ਹਾਂ ਹਾਂਜੀ ਸਿੰਪਲ ਲੈਂਗੁਏਜ ਦੇ ਸਾਇੰਟਿਸਟ ਯਾ ਕੰਪਲੈਕਸ ਹੋ ਜਾਂਦਾ ਕਈ ਵਾਰੀ ਇਵਨ ਆਈ ਨੋ ਓਵਰ ਦ ਇਅਰਸ ਇਵਨ ਮੇਰੇ ਪੇਰੈਂਟਸ ਨੂੰ ਕਈ ਵਾਰੀ ਐਕਸਪਲੇਨ ਕਰਨਾ ਕਿਸੇ ਨੂੰ ਬਈ ਜਿਸੂ ਕੀ ਕਰਦੀ ਆ ਹਾਂਜੀ simple ਨਹੀਂ ਗੀ language ਤੇ ਜਦੋਂ ਥੋੜਾ complicated ਹੋ ਜਾਂਦਾ ਫਿਰ simplest way to say is I'm a scientist yeah no that's a really really good ਕਿਉਂਕਿ ਇੱਥੇ ਤੁਸੀਂ ਦੇਖੋ ਹੁਣ ਸਮੇਂ ਦੇ ਨਾਲ ਨਾਲ ਜਿਹੜੀਆਂ ladies maybe your mom or ਉਹਨਾਂ ਤੋਂ ਪਹਿਲਾਂ ਦੀ generation or generation before ਹੁਣ ਬਹੁਤ ਫਰਕ ਹੈ ਨਾ ਬਹੁਤ ਜ਼ਿਆਦਾ ਕਿਉਂਕਿ opportunities ਵੀ ਨੇ ਪੜ੍ਹਾਈ ਵਾਸਤੇ ਵੀ ਤੁਹਾਨੂੰ ਤੇ ਪਲੱਸ ਅੱਗੇ ਵਧਣ ਵਾਸਤੇ ਤੇ ਤੁਸੀਂ ਕੰਮ ਵੀ ਕਰਦੇ ਹੋ ਨਾਲ ਫੈਮਿਲੀ ਵੀ ਦੇਖਦੇ ਹੋ ਐਂਡ ਸਾਰਾ ਕੁਝ ਬਰਾਬਰ ਚੱਲਦਾ ਪਰ this is a great way to grow and ਅੱਗੇ ਵਧਣ ਵਾਸਤੇ ਹਾਂਜੀ ਆਈ ਥਿੰਕ ਮੇਰੀ ਕਨਵਰਸੇਸ਼ਨ ਐਕਚੁਅਲੀ ਕੱਲ ਮੇਰੇ ਹਸਬੈਂਡ ਨਾਲ ਹੀ ਸੇਮ ਡਿਸਕਸ਼ਨ ਹੋ ਰਹੀ ਸੀ ਬਈ ਐਜ਼ ਅ ਵੂਮਨ ਆਪਾਂ ਨੂੰ ਬਾਈ ਡਿਫਾਲਟ ਆਈ ਥਿੰਕ ਇੱਕ ਤਾਂ ਗॉड ਨੇ ਬਣਾਇਆ ਹੀ ਆਪਾਂ ਨੂੰ ਡਿਫਰੈਂਟ ਲਾਈਕ एक औरत ही हैगी है जो एक जिंदगी पैदा कर सकती है right which is a huge power and I think because of that अपने कोले skills ਇਹੋ ਜਿਹੇ ਹੈਗੇ ਆ ਬਈ ਬਹੁਤ बैलेंस कर सकते हैं right ਤੁਹਾਡੇ ਕੋਲ career ਵੀ ਹੈਗੀ ਆ ਹੁਣ ਮੇਰਾ ਬੱਚਾ ਵੀ ਹੈਗਾ almost 2.5-3 ਸਾਲ ਦਾ ਹੋਣ ਵਾਲਾ ਉਹ ਵੀ बैलेंस ਕਰਨਾ ਘਰੇਲੂ ਕੰਮ ਵੀ बैलेंस ਕਰਨੇ cooking cleaning all that fun stuff that naturally ਕਹਿ ਲਓ ਇੱਕ women ਦੀ responsibility ਬਣ ਜਾਂਦੀ ਹੈ even though ਅਸੀਂ Canadians ਹੈਗੇ ਆਪਾਂ ਕੋਸ਼ਿਸ਼ ਕਰ ਰਹੇ ਹਾਂ ਬਈ ਉਹ barriers break ਕਰਨ ਦੇ because career ਤੇ ਇੰਨਾ focus ਹੁੰਦਾ ਪਰ ਫਿਰ ਵੀ by default ਥੋੜਾ ਬਹੁਤਾ society ਦਾ pressure family ਦਾ pressure ਪੈ ਹੀ ਜਾਂਦਾ and naturally ਆਪਾਂ ਨੂੰ ਹੁੰਦਾ ਬਈ ਨਹੀਂ ਅਸੀਂ ਆ ਵੀ ਕਰਨਾ and ਫਿਰ ਉਹ ਹੁੰਦਾ fine balance right between personal life professional life family life so oh daily struggle hundi hai and I think that's the challenge for sure that's definitely. A part of life I know especially ਹੁਣ ਤਾਂ ਤੁਹਾਡਾ ਬੇਟਾ ਛੋਟਾ ਹੈ ਨਾ 2.5-3 years ਤੇ ਜਦੋਂ ਵੱਡਾ ਹੋਏਗਾ and he will be demanding ਤੇ ਫਿਰ ਉਹਦੇ ਨਾਲ ਹੋਰ ਬੈਲੈਂਸ ਕਰਨਾ ਪੈਂਦਾ ਹੈ ਉਹਨਾਂ ਨੂੰ ਗਾਈਡ ਕਰਨ ਵਾਸਤੇ ਸੋ ਹੁਣ ਤੁਹਾਡੇ ਬਾਰੇ ਮੈਂ ਇੱਕ ਗੱਲ ਪੁੱਛਾਂਗੀ ਯੂ ਆਰ ਬੋਰਨ ਇਨ ਵਿਨੀਪੈਗ ਐਂਡ ਦੈਨ ਐਡਮਿੰਟਨ ਸੋ ਅਕਸਰ ਜਿਹੜੇ ਬੱਚੇ ਇੱਥੋਂ ਦੇ ਬੋਰਨ ਹੁੰਦੇ ਆ ਜਿਹੜੇ ਪੰਜਾਬ ਤੋਂ ਆਏ ਚਲੋ ਉਹਨਾਂ ਨੇ ਵੀ ਬੜੇ ਕੰਪਰੋਮਾਈਜ਼ ਕੀਤੇ ਹੁੰਦੇ ਹਰੇਕ ਨੇ ਹੈ ਨਾ ਪਰ ਜਿਹੜੇ ਇੱਥੇ ਆ ਉਹਨਾਂ ਦਾ ਕਈ ਵਾਰੀ ਸੁਸਾਇਟੀ ਦੇ ਨਾਲ ਕਿਉਂਕਿ ਇੱਥੋਂ ਦੀ ਬਾਹਰ ਤੁਹਾਨੂੰ ਸਕੂਲ 'ਚ ਕੁਛ ਹੋਰ ਮਾਹੌਲ ਹੁੰਦਾ ਘਰ ਹੋਰ ਮਾਹੌਲ ਹੈ ਸੁਸਾਇਟੀ ਦਾ ਹੋਰ ਹੈ ਫੈਮਿਲੀ ਗੈਦਰਿੰਗ 'ਚ ਹੋਰ ਮਾਹੌਲ ਹੈ ਮੈਨ ਸਿਟ ਸੈਪਰੇਟ ਵਿਮਨ ਸਿਟ ਸੈਪਰੇਟ ਐਂਡ ਇੱਕ ਦੂਸਰੇ ਨਾਲ ਸੋਸ਼ਲਾਈਜ਼ ਹੋਣ ਦੇ ਵਿੱਚ ਵੀ ਇੱਕ ਵੱਖਰਾ ਜਿਹਾ ਆਪਣੇ ਸਿਸਟਮ ਉਹਦੇ ਬਾਰੇ ਕੋਈ ਜੋ ਤੁਸੀਂ ਯੰਗ ਸੀਗੇ ਸੋ ਅੰਡਰਸਟੈਂਡ ਕਰਨ ਦੇ ਵਿੱਚ ਕੋਈ ਮੁਸ਼ਕਿਲ ਆਈ ਜਾਂ ਸੌਖਾ ਸੀ definitely ਸੌਖਾ ਨਹੀਂ ਸੀ especially ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦੀ ਸੀ because ਅਸੀਂ first generation Canadians ਹੈਗੇ ਆ ਜੀ ਜਿੰਨਾ ਸਾਡਾ ਜਨਰੇਸ਼ਨ ਗੈਪ ਆ ਹੋਰ ਕਿਸੇ ਜਨਰੇਸ਼ਨ ਦਾ ਨਹੀਂ ਹੋਣਾ because parents ਆਏ ਸੀ 80s ਦੇ ਵਿੱਚ right ਉਹ ਨਵੇਂ ਆਏ ਸੀ ਉਹਨਾਂ ਨੇ struggle ਕੀਤੀ ਕੋਸ਼ਿਸ਼ ਕੀਤਾ ਬਈ ਸਾਨੂੰ ਹਰ ਇੱਕ ਰਿਸੋਰਸਸ ਦੇਣ ਬਈ ਅਸੀਂ ਇਸ ਮੁਕਾਮ ਤੇ ਪਹੁੰਚ ਸਕੀਏ ਜਿੱਥੇ ਹੁਣ ਹੈਗੇ ਆ ਸੋ ਉਹਨਾਂ ਦਾ ਆਬਵੀਅਸਲੀ ਕੰਮ ਵੱਲ ਵੀ ਫੋਕਸ ਸੀ ਤੇ ਸਾਡੇ ਵੱਲ ਵੀ ਫੋਕਸ ਸੀ ਬਟ ਮੈਂਟੈਲਿਟੀ ਆਬਵੀਅਸਲੀ ਹਜੇ ਵੀ ਉਹਨਾਂ ਨੂੰ 40 ਸਾਲ ਤੋਂ ਜ਼ਿਆਦਾ ਹੋ ਗਏ ਇੱਥੇ ਆਏ ਨੂੰ ਹਜੇ ਵੀ ਉਹਨਾਂ ਦੀ ਮੈਂਟੈਲਿਟੀ traditional ਹੈਗੀ ਆ right and to an extent I'm actually very glad ਬਈ traditional ਹੈਗੀ ਆ because ਉਸ ਰੀਜ਼ਨ ਕਰਕੇ I know ਸਾਡੇ ਘਰ 'ਚ ਬਹੁਤ ਇੰਪੋਰਟੈਂਟ ਸੀ ਬਈ ਬੱਚੇ ਸਾਡੇ ਪੰਜਾਬੀ ਬੋਲਣ ਪੰਜਾਬੀ ਕਲਚਰ ਨਾਲ ਜੁੜਨ ਰਿਲੀਜੀਅਸ ਹੋਣ ਇਹ ਚੀਜ਼ਾਂ ਸਾਡੇ ਘਰ 'ਚ ਬਹੁਤ ਇੰਪੋਰਟੈਂਟ ਸੀ ਐਂਡ ਜਦੋਂ ਛੋਟੇ ਹੁੰਦੇ ਸੀ ਕਈ ਵਾਰੀ ਸਮਝ ਨਹੀਂ ਆਉਂਦੀ ਸੀ ਬਈ ਪੇਰੈਂਟਸ ਆਈ ਕਾਤੋਂ ਕਹਿੰਦੇ ਆ ਪਰ ਹੁਣ ਅਸੀਂ ਪੇਰੈਂਟਸ ਬਣ ਗਏ ਆ ਆਈ ਰਿਮੈਂਬਰ ਮੰਮੀ ਦੀ ਫੇਵਰੇਟ ਲਾਈਕ ਲਾਈਨ ਹੁੰਦੀ ਸੀ ਬਈ ਜਦੋਂ ਤੂੰ ਮਾਂ ਬਣੀ ਤੈਨੂੰ ਪਤਾ ਲੱਗੂਗਾ it's very true right because ਕਈ ਵਾਰੀ ਅਸੀਂ ਜਦੋਂ ਸਾਡੇ ਕਜ਼ਨਸ ਜਾਂ ਫਰੈਂਡਸ ਘਰੇ ਆਉਂਦੇ ਸੀ ਅਸੀਂ ਇੰਗਲਿਸ਼ ਬੋਲਣ ਲੱਗ ਜਾਂਦੇ ਸੀ ਮੰਮੀ ਨੇ ਘੂਰਨਾ ਬਈ ਨਹੀਂ ਤੁਸੀਂ ਪੰਜਾਬੀ ਬੋਲਣੀ ਆ ਰਾਈਟ ਅਸੀਂ ਕਹਿਣਾ ਕਾਤੋਂ ਰਾਈਟ ਅਸੀਂ ਲੋਕ ਕੇ ਫਿਰ ਇੰਗਲਿਸ਼ ਬੋਲਣ ਲੱਗ ਜਾਣੀ ਪਰ ਆਮ ਸੋ ਗਲੈਡ ਬਿਕਾਜ਼ ਹੁਣ ਸਾਨੂੰ ਪੰਜਾਬੀ ਆਉਂਦੀ ਕਰਕੇ ਅਸੀਂ ਹੁਣ ਘਰੇ ਸਾਡੇ ਛੋਟੇ ਨਾਲ ਪੰਜਾਬੀ ਬੋਲਦੇ ਆ ਬਿਕਾਜ਼ ਆਪਾਂ ਨੂੰ ਪਤਾ ਤਾਂ ਹੈ ਇੰਗਲਿਸ਼ ਤਾਂ ਸਿੱਖ ਹੀ ਲੈਣੀ ਹੈ ਉਹ ਤਾਂ ਹੁਣ ਟੀਵੀ ਵੀ ਨਹੀਂ ਦੇਖਦਾ ਸਕੂਲ ਵੀ ਨਹੀਂ ਜਾਂਦਾ ਫਿਰ ਵੀ ਨਹੀਂ ਇੰਗਲਿਸ਼ ਪਤਾ ਨਹੀਂ ਕਿੱਥੋਂ ਸਿੱਖ ਜਾਂਦਾ ਨੈਚੁਰਲੀ ਆਬਵੀਅਸਲੀ ਕੈਨੇਡਾ 'ਚ ਹੈਗੀਆਂ ਆਪਾਂ ਇੰਗਲਿਸ਼ ਤਾਂ ਸਿੱਖ ਹੀ ਜਾਣੀ ਆ ਪਰ ਪੰਜਾਬੀ ਡੇ ਬਾਈ ਡੇ ਘਟੀ ਜਾਂਦੀ ਆ ਪਰ ਆਈ ਥਿੰਕ ਇਹ ਇੱਕ ਬਹੁਤ ਇੰਪੋਰਟੈਂਟ ਚੀਜ਼ ਸੀ ਸਾਡੇ ਵਾਸਤੇ ਵੀ ਅਸੀਂ ਕਲਚਰ ਨਾਲ ਜੁੜੀਏ
ਰਿਲੀਜਨ ਨਾਲ ਜੁੜੀਏ ਐਂਡ ਈਵਨ ਹਰ 2 ਸਾਲ ਅਸੀਂ ਇੰਡੀਆ ਜਾਂਦੇ ਸੀ ਉੱਥੇ ਫੈਮਿਲੀ ਨੂੰ ਮਿਲਦੇ ਸੀ ਉੱਥੇ ਜਾ ਕੇ ਉਹਨਾਂ ਨੂੰ ਐਂ ਲੱਗਦਾ ਸੀ ਵੀ ਅਸੀਂ ਇੰਡੀਅਨ ਬ੍ਰੌਡ ਅਪ ਹੀ ਆ ਇੱਥੇ ਮੇਰੇ ਕਾਫੀ ਫਰੈਂਡਸ ਹੈਗੇ ਆ ਉਹ ਸੋਚਦੇ ਸੀ ਵੀ ਮੇਰਾ ਬਰਥ ਇੰਡੀਆ ਦਾ ਹੈਗਾ ਜਦੋਂ ਮੈਂ ਉਹਨਾਂ ਨੂੰ ਦੱਸਦੀ ਸੀ ਨਹੀਂ ਮੈਂ ਇੱਥੋਂ ਦੀ ਕੈਨੇਡਾ ਦੀ ਬੋਰਨ ਆ ਉਹ ਵੀ ਸ਼ੌਕਡ ਹੋ ਜਾਂਦੇ ਆ ਬਿਕਾਜ਼ ਅਸੀਂ ਉਵੇਂ ਲਾਈਫ ਸਟਾਈਲ 'ਚ ਬ੍ਰੌਡ ਅਪ ਹੋਏ ਪਰ ਡੈਫੀਨਿਟਲੀ ਮੁਸ਼ਕਲਾਂ ਵੀ ਆਈਆਂ ਬਿਕਾਜ਼ ਕਈ ਵਾਰੀ ਲਾਈਕ ਤੁਸੀਂ ਕਿਹਾ ਜਿਵੇਂ ਸਕੂਲ ਦਾ ਪ੍ਰੈਸ਼ਰ ਡਿਫਰੈਂਟ ਹੁੰਦਾ ਫਰੈਂਡਸ ਦਾ ਪ੍ਰੈਸ਼ਰ ਡਿਫਰੈਂਟ ਹੁੰਦਾ you know like ਮੇਰੀ brought up ਥੋੜੀ different ਸੀ than even like my brother who 8 ਸਾਲ ਬਾਅਦ ਉਹ ਆਇਆ right ਜੀ ਜੀ ਮੈਂ like ਬਹੁਤ ਕਹਿ ਲੋ like not very social person ਸੀ introvert ਸੀ ਮੈਂ ਆਪਦੇ ਚ ਹੀ busy ਰਹਿੰਦੀ ਸੀ ਆਪਦੀ ਪੜ੍ਹਾਈ ਦੇ ਵਿੱਚ ਹੀ busy ਰਹਿਣਾ ਚਾਹੇ like ਆਪਦੇ extra curricular activities sports ਦੇ ਵਿੱਚ friends ਮੇਰੇ actually ਬਹੁਤ ਜ਼ਿਆਦਾ ਨਹੀਂ ਹੈ ਨਹੀਂ ਸੀਗੇ and I think that's why ਮੈਂ ਆਪਦੇ ਆਪ ਨੂੰ ਇੰਨਾ ਬਿਜ਼ੀ ਰੱਖਦੀ ਸੀ ਬਿਕਾਜ਼ ਮੈਂ ਜ਼ਿਆਦਾ ਸੋਸ਼ਲ ਹੋਣਾ ਨਹੀਂ ਚਾਹੁੰਦੀ ਸੀ because sometimes feel ਹੁੰਦਾ ਸੀ ਵੀ ਤੁਸੀਂ ਫਿਟ ਇਨ ਨਹੀਂ ਕਰਦੇ ਜੀ ਜੀ and ਇਹ I think ਬਹੁਤ ਵੱਡੀ ਇੱਕ ਪ੍ਰੋਬਲਮ ਹੈਗੀ ਆ and even now ਜਿਹੜੇ ਇੰਡੀਆ ਤੋਂ ਨਵੇਂ ਵੀ ਆਉਂਦੇ ਆ and even ਜਿਹੜੇ ਕਈਆਂ ਨੂੰ ਬਹੁਤ ਸਾਲ ਹੋ ਗਏ ਹਾਂਜੀ for ਬਹੁਤ ਕਾਫੀ ਰੀਜ਼ਨਸ ਹੈਗੇ ਆ ਤੁਸੀਂ ਕਈ ਵਾਰੀ ਫੀਲ ਕਰ ਸਕਦੇ ਹੋ ਤੁਸੀਂ ਨਹੀਂ ਫਿਟ ਇਨ ਹੁੰਦੇ I don't know ਤੁਸੀਂ you're not the most popular kid in school ਤੁਹਾਡੇ ਬ੍ਰਾਂਡ ਨੇਮ ਕੱਪੜੇ ਨਹੀਂ ਪਾਏ ਹੋਏ and ਹੁਣ ਤਾਂ actually it's worse than it was 20-30 years ago right ਜੀ ਹੁਣ ਸੋਸ਼ਲ ਮੀਡੀਆ ਦਾ ਪ੍ਰੈਸ਼ਰ ਪੈ ਗਿਆ ਅੱਗੇ ਇਹੋ ਜਿਹੀਆਂ ਚੀਜ਼ਾਂ ਵੀ ਹੈ ਨਹੀਂ ਸੀ ਪਰ ਫਿਰ ਵੀ ਉਹ ਫਾਈਨ ਲਾਈਨ ਹੁੰਦੀ ਹੈ ਤੁਸੀਂ ਆਪਦੇ ਪੇਰੈਂਟਸ ਨੂੰ ਵੀ ਪਲੀਜ਼ ਕਰਨਾ ਹੁੰਦਾ ਤੇ ਆਪਦੇ ਫਰੈਂਡਸ ਦੇ ਵਿੱਚ ਵੀ ਫਿੱਟ ਹੋਣਾ ਹੁੰਦਾ and that was the struggle because I think ਇਸੇ ਰੀਜ਼ਨ ਕਰਕੇ ਓਪਨ ਕਮਿਊਨੀਕੇਸ਼ਨ ਘਰ 'ਚ ਹੋਣੀ ਬਹੁਤ ਜ਼ਰੂਰੀ ਆ ਅਸੀਂ ਕਈ ਵਾਰੀ ਡਰ ਜਾਂਦੇ ਸੀ ਯੂ نو ਜੇ ਮੰਮੀ ਡੈਡੀ ਨੂੰ ਆ ਗੱਲ ਕੀਤੀ ਬਈ ਝੜਕਾਂ ਪੈਣਗੀਆਂ ਉਹ ਕਹਿਣਗੇ ਆਈ ਨਹੀਂ ਕਰਨਾ ਫਿਰ ਅਸੀਂ ਕਹਿ ਲਓ always ਉਹਨਾਂ ਦੇ ਅਗੇਂਸਟ ਵੀ ਨਹੀਂ ਜਾਣਾ ਚਾਹੁੰਦੇ ਸੀ ਸੋ ਅਸੀਂ ਕਹਿੰਦੇ ਓਕੇ ਦੈਟਸ ਫਾਈਨ ਪਰ ਫਿਰ ਸਾਨੂੰ ਫਰੈਂਡਸ ਨੂੰ ਲੈਟ ਡਾਊਨ ਕਰਨਾ ਪੈਂਦਾ ਸੀ ਸੋ ਕਨਸਟੈਂਟਲੀ ਲਾਈਫ ਦੇ ਵਿੱਚ ਇਹ ਸਟਰਗਲ ਰਹਿੰਦੀ ਸੀ ਬਈ ਬੈਲੈਂਸ ਕਰਨਾ ਰਾਈਟ but I think ਮੈਂ ਲੱਕੀ ਸੀ ਵੀ ਜਿਹੜੇ ਮੇਰੇ ਕਲੋਜ਼ ਫਰੈਂਡਸ ਸੀਗੇ ਉਹ ਹਜੇ ਵੀ after all these years ਹਜੇ ਵੀ ਮੇਰੇ ਉਹੀ ਕਲੋਜ਼ ਫਰੈਂਡਸ ਆ because ਮੈਂ ਉਹਨਾਂ ਨੂੰ ਕੋਸ਼ਿਸ਼ ਕੀਤਾ ਸੀ ਬਈ ਆਪਦੀ ਲਾਈਫ ਨੂੰ ਅੰਡਰਸਟੈਂਡ ਕਰਾਂ ਕਿ ਲਾਈਕ ਮੈਂ ਇਮੀਗ੍ਰੈਂਟ ਚਾਈਲਡ ਹੈਗੀ ਆ ਰਾਈਟ ਬਈ ਆ ਸਾਡੀ ਫੈਮਿਲੀ ਆ ਸਾਡੇ ਵੈਲਿਊਜ਼ ਆ ਤੇ ਮੈਂ ਚਾਹੁੰਦੀ ਸੀ ਬਈ ਉਹ ਵੀ ਫਿਟ ਇਨ ਕਰਨ ਉਸ ਚੀਜ਼ 'ਚ ਉਹ ਐਕਸਟ੍ਰੀਮ ਨਾ ਹੋਣ ਐਂਡ ਆਈ ਥਿੰਕ ਉਸ ਰੀਜ਼ਨ ਕਰਕੇ ਅਸੀਂ ਕਹਿ ਲਓ ਸਹੀ ਪਾਥ ਤੇ ਪਏ ਰਹੇ ਨਹੀਂ ਤਾਂ ਗਲਤ ਤੇ ਵੀ ਜਾ ਸਕਦੇ ਸੀ ਰਾਈਟ so I'm very grateful for that ਮੇਰੇ parents strict ਸੀਗੇ definitely very strict see I wasn't allowed to have gallo guy friends I didn't even talk to boys gallo till like after university because ਥੋੜੇ ਜਿਹਾ ਡਰ ਹੁੰਦਾ ਸੀ ਰਾਈਟ ਵੀ ਮੈਂ ਮੁੰਡੇ ਨਾਲ ਗੱਲ ਨਾ ਕਰਾਂ ਇਹੋ ਜਿਹੀਆਂ ਚੀਜ਼ਾਂ ਕਈ ਨਿੱਕੀਆਂ ਨਿੱਕੀਆਂ ਹੁੰਦੀਆਂ ਜਿਹੜੀਆਂ ਆਪਾਂ ਸੋਚਦੇ ਵੀ ਨਹੀਂ ਪਰ ਥੋੜਾ ਡਰ ਪੈ ਜਾਂਦਾ ਔਰ they were strict for a reason right ਕਹਿ ਲਓ ਹੁਣ hindsight 2020 ਹੁੰਦੀ ਆ ਹੁਣ ਕਈ ਵਾਰੀ ਸਮਝ ਆਉਂਦਾ ਬਈ ਇਸ ਰੀਜ਼ਨ ਕਰਕੇ ਕਾਹਤੋਂ ਸਾਨੂੰ ਮਨਾ ਕਰਦੇ ਸੀ ਔਰ ਇਸ ਪਾਥ ਤੇ ਨਹੀਂ ਜਾਣਾ ਰਾਈਟ ਸੋ ਇਟਸ ਅ ਸਟਰਗਲ ਹਜੇ ਵੀ ਹੈਗਾ ਹਜੇ ਮੈਂ ਵੀ ਗ੍ਰੈਂਡਪੇਰੈਂਟ ਬਣ ਗਈ ਆ ਪਰ ਹਜੇ ਵੀ ਕਹਿ ਲਓ ਮੰਮੀ ਡੈਡੀ ਦਾ ਡਰ ਹੁੰਦਾ ਹੀ ਆ ਐਂਡ ਆਈ ਥਿੰਕ ਉਹ ਥੋੜਾ ਬਹੁਤਾ ਡਰ ਹੋਣਾ ਵੀ ਚਾਹੀਦਾ ਬਿਕਾਜ਼ ਉਸ ਰੀਜ਼ਨ ਕਰਕੇ ਲਾਈਕ ਤੁਸੀਂ ਸਹੀ ਪਾਥ ਤੇ ਪਏ ਰਹਿੰਦੇ ਆ ਐਂਡ ਤੁਹਾਨੂੰ ਪਤਾ ਬਈ ਸਮਵਨਸ ਵਾਚਿੰਗ ਐਂਡ ਸਪੈਸ਼ਲੀ ਬਿਕਾਜ਼ ਵਿਨਿਪੈਗ ਦੇ ਵਿੱਚ ਗਰੋਇੰਗ ਅਪ ਹੁਣ ਆਪਾਂ ਜਿਵੇਂ ਕਹਿੰਦੇ ਸੀ ਬਹੁਤ ਕਮਿਊਨਿਟੀ ਵੱਧ ਚੁੱਕੀ ਹੈ ਹੁਣ ਤਾਂ honestly ਮੈਂ ਉੱਥੇ ਜਾਣੀ ਹੈ ਕਿ ਵੀ ਮੈਨੂੰ ਲੱਗਦਾ ਵੀ ਮੈਂ ਨਹੀਂ ਇਹ ਸਿਟੀ 'ਚ ਬਿਲੋਂਗ ਕਰਦੀ ਪਰ ਗਰੋਇੰਗ ਅਪ ਬਹੁਤ ਛੋਟੀ ਸੀ ਆਪਣੀ ਕਮਿਊਨਿਟੀ ਹਰ ਇੱਕ ਨੂੰ ਜਾਣਦਾ ਸੀ ਸਾਨੂੰ ਪਤਾ ਸੀ ਜੇ ਅਸੀਂ ਬਾਹਰ ਕੋਈ ਗਲਤ ਕੰਮ ਕਰਾਂਗੇ ਕੋਈ ਨਾ ਕੋਈ ਦੇਖ ਲੂਗਾ ਤੇ ਮੈਸੇਜ ਵੈਰੀ ਫਾਸਟ ਮੇਰੇ ਡੈਡੀ ਤੱਕ ਪਹੁੰਚਾਣਾ ਸੋ ਚੀਜ਼ ਦਾ ਡਰ ਹੁੰਦਾ ਸੀ ਰਾਈਟ ਐਂਡ ਉਹ ਡਰ ਕਰਕੇ ਆਈ ਥਿੰਕ ਅਸੀਂ ਸਹੀ ਪਾਥ ਤੇ ਪੈ ਗਏ ਐਂਡ ਫॉर ਮੀ ਇਟਸ ਐਕਚੁਅਲੀ ਹੈਲਪਡ ਮੀ ਸੋ ਇਟਸ ਕਹਿ ਲਓ ਪ੍ਰੋਜ਼ ਐਂਡ ਕੌਨਸ ਹਰ ਇੱਕ ਚੀਜ਼ ਦੇ ਹੁੰਦੇ ਆ ਬਟ at the end of the day I think benefit ਹੋਇਆ ਉਸ ਚੀਜ਼ ਕਿਉਂਕਿ ਉਸ ਸਮੇਂ ਤੇ ਇੱਕ ਐਗਜ਼ਿਸਟੈਂਸ ਦਾ ਵੀ ਸੀ ਨਾ ਹੁਣ ਤਾਂ ਆਪਣਾ ਭਾਈਚਾਰਾ ਇੱਥੇ ਲਾ ਲਓ ਵਿਨਿਪੈਗ ਲਾ ਲਓ ਕੈਨੇਡਾ 'ਚ ਕਿਤੇ ਵੀ ਬਹੁਤ ਆਪਣੀ ਕਮਿਊਨਿਟੀ ਹੁਣ ਪੰਜਾਬ ਵਾਂਗੂ ਹੀ ਲੱਗਦਾ ਹੁਣ ਕੋਈ ਇਹੋ ਜਿਹਾ ਨਹੀਂ ਹੁੰਦਾ ਕਿ ਯੂ نو ਵਾਟ ਕੱਲ ਨੂੰ ਨਿਆਣੇ ਇਹਨਾਂ ਨੇ ਬਾਹਰਲੀ ਕਮਿਊਨਿਟੀ ਦੇ ਵਿੱਚ ਇਹਨਾਂ ਨੇ ਆਪਣੇ ਰਿਸ਼ਤੇ ਇਹਨਾਂ ਦੇ ਹੋ ਜਾਣੇ ਆ ਤੇ ਸਾਡੀ ਕਮਿਊਨਿਟੀ ਖਤਮ ਹੋ ਜਾਏਗੀ ਪਹਿਲਾਂ ਐਗਜ਼ਿਸਟੈਂਸ ਦਾ ਸੀ ਸੋ ਇਸ ਕਰਕੇ ਵੀ ਪੇਰੈਂਟਸ ਨੂੰ ਡਰ ਐਂਡ ਦੂਸਰਾ ਸੀ ਕਿ ਬਾਹਰਲੇ ਜਿਹੜੇ ਦੂਸਰੇ ਕਲਚਰਸ ਆ ਉਹਨਾਂ ਦੇ ਬਾਰੇ ਬਹੁਤਾ ਪਤਾ ਨਹੀਂ ਸੀ ਹੁੰਦਾ ਹੈ ਨਾ ਥੋੜੇ ਆਈਸੋਲੇਟ ਜਿਹੇ ਰਹਿੰਦੇ ਸਨ ਤੇ
ਉਹ ਰੱਖਦੇ ਵੀ ਇਸੇ ਤਰ੍ਹਾਂ ਸੀ ਕਿ ਬਾਹਰ ਹੈਲੋ ਤੇ ਬਸ ਇੰਨਾ ਕੀ ਹੁੰਦਾ ਸੀ, ਉਸ ਤੋਂ ਇਲਾਵਾ ਨਹੀਂ ਕੋਈ ਫੈਮਿਲੀ ਦੇ ਵਿੱਚ ਇੰਨੇ ਆਪਣੇ ਬਾਹਰਲਿਆਂ ਦੇ ਨਾਲ ਕੋਈ ਆਉਣੀ ਜਾਣੀ ਨਹੀਂ ਸੀ। ਪਰ ਉਹਦੇ ਨਾਲ ਕੀ ਤੁਹਾਨੂੰ ਕਦੀ ਇਸ ਤਰ੍ਹਾਂ ਮਹਿਸੂਸ ਹੋ ਰਿਹਾ, ਕਿਉਂਕਿ ਤੁਹਾਨੂੰ ਸਵਾਲ ਇਟਸ ਨਾਟ ਅਬਾਊਟ ਯੂ, ਮੈਂ ਇਸ ਕਰਕੇ ਤੁਹਾਨੂੰ ਸਵਾਲ ਪੁੱਛ ਰਹੀ ਕਿਉਂਕਿ ਬਹੁਤ ਸਾਰੇ ਪੇਰੈਂਟਸ ਸੁਣ ਰਹੇ ਪ੍ਰੋਗਰਾਮ, ਸੋ ਉਹਨਾਂ ਨੂੰ ਵੀ ਇੱਕ ਉਸ ਪੱਖ ਤੋਂ ਵੀ ਉਹ ਦੇਖ ਸਕਦੇ ਨੇ ਕਿ ਜਿਹੜੇ ਸਾਡੇ ਬੱਚੇ ਆ what they experience, ਜਾਂ ਸਾਡੇ ਕੀਤੇ ਹੋਏ ਫੈਸਲੇ ਸਾਡੇ ਬੱਚਿਆਂ ਨੂੰ ਕਿਵੇਂ ਪ੍ਰਭਾਵਿਤ ਕਰਦੇ ਆ, ਜਾਂ ਸਾਡੇ ਬੱਚਿਆਂ ਦੀ ਸਕੂਲ ਦੇ ਵਿੱਚ ਕੀ ਸਟਰਗਲ ਹੈ, ਕਿਉਂਕਿ ਹੈ ਨਾ ਹੋ ਜਾਂਦੀਆਂ ਵੱਖਰੀਆਂ ਜੋ ਸਿਚੁਏਸ਼ਨਸ। ਫਿਰ ਕੁੜੀਆਂ ਦੀ, ਖਾਸ ਕਰਕੇ ਆਪਣੀਆਂ ਕੁੜੀਆਂ ਦੀ ਸਕੂਲਾਂ ਦੇ ਵਿੱਚ ਜੋ ਸਿਚੁਏਸ਼ਨ ਹੋਏ ਨਾ, ਪਰ ਉਹਨਾਂ ਦੇ ਆਪਣੇ ਕਲਚਰ ਦੇ ਵਿੱਚ ਕੀ ਸਟਰਗਲ ਆ, ਉਹ ਵੀ ਬਹੁਤ ਵੱਡੀ ਕਈ ਵਾਰੀ ਉਹ ਵੀ ਅਸੀਂ ਐਕਸਪਲੇਨ ਕਰਨ ਦੇ ਵਿੱਚ ਅਸੀਂ ਕਹਿੰਦੇ ਸਿਰਫ ਕਈ ਵਾਰੀ ਪੇਰੈਂਟਸ ਇਹੀ ਕਹਿੰਦੇ ਨਹੀਂ ਜੀ ਸਾਡੇ ਇਦਾਂ ਹੁੰਦਾ, ਦੈਟ ਇਜ਼ ਆਈ ਡੋਂਟ ਥਿੰਕ ਸੋ ਦੈਟਸ ਅ ਰਾਈਟ ਵੇ, ਕਿ ਬੱਚਿਆਂ ਨੂੰ ਦੱਸਣਾ ਚਾਹੀਦਾ ਕਿ ਅਸੀਂ ਇਹ ਕਰ ਰਹੇ ਹਾਂ ਤੇ ਕੀ ਕਰ ਰਹੇ, ਕਿਉਂ ਕਰ ਰਹੇ ਹਾਂ, ਹੈ ਨਾ। ਤੇ ਇਹਦੇ ਵਿੱਚ ਮੇ ਵੀ ਜਦੋਂ ਤੁਸੀਂ ਵੀ ਛੋਟੇ ਸੀ, ਯੂ ਮਸਟ ਫੈਲਟ ਦੈਟ 100%, and I think the biggest I saw it all the time, ਜਿਵੇਂ as you can see ਮੈਂ ਆਪਦੇ ਵਾਲ ਕਦੇ ਵੀ ਨਹੀਂ ਕੱਟੇ, right, and ਕਈ ਵਾਰੀ ਪੇਰੈਂਟਸ ਨੂੰ ਐਕਸਪਲੇਨੇਸ਼ਨ ਲਾਈਕ ਯੂ ਸੈਡ ਦੇਣਾ ਵੀ ਨਹੀਂ ਆਉਂਦਾ। they'd be like okay ਨਹੀਂ ਆਪਾਂ ਵਾਲ ਕੱਟਦੇ ਨਹੀਂ, ਕਾਹਤੋਂ ਨਹੀਂ ਕੱਟਦੇ, or reasoning why, or ਸਿੱਖੀ ਦੇ values, or going back into history ਕਾਹਤੋਂ ਨਹੀਂ ਇਹ ਚੀਜ਼ ਕਰਦੇ। I think especially ਹੁਣ on the generation they ask why ਵਾਲੀ generation ਆ ਗਈ, Google ਦੀ generation ਆ ਗਈ, right, ਹਰ ਇੱਕ ਚੀਜ਼ ਦਾ ਆਪਾਂ ਨੂੰ answer ਚਾਹੀਦਾ, not just ਆਪਾਂ ਇਹ ਨਹੀਂ ਕਰਨਾ, ਆਪਾਂ ਮੀਟ ਨਹੀਂ ਖਾਣਾ, ਆਪਾਂ ਵਾਲ ਨਹੀਂ ਕੱਟਣੇ, ਆਪਾਂ ਮੁੰਡਿਆਂ ਨਾਲ ਗੱਲ ਨਹੀਂ ਕਰਨੀ, ਆਪਾਂ ਗੋਰੇ ਫਰੈਂਡਸ ਨਹੀਂ ਬਣਾਉਣੇ। ਇਹ ਚੀਜ਼ਾਂ ਤੁਸੀਂ ਹੁਣ ਅੱਜ ਕੱਲ੍ਹ ਸਪੈਸ਼ਲੀ ਬੱਚਿਆਂ ਨੂੰ ਇਸ ਤਰੀਕੇ ਨਾਲ ਨਹੀਂ ਕਹਿ ਸਕਦੇ, ਬਿਕਾਜ਼ ਫਿਰ ਆਪਣੇ ਵਿੱਚ ਇੱਕ ਨੈਚੁਰਲੀ ਹਿਊਮਨ ਰਿਬੈਲੀਅਸ ਬਿਹੇਵੀਅਰ ਹੈ। ਜਦੋਂ ਆਪਾਂ ਨੂੰ ਕੋਈ ਕਹਿੰਦਾ ਵੀ ਆਏ ਨਹੀਂ ਕਰਨਾ, ਆਪਾਂ ਕਰਕੇ ਜਾਣ ਕੇ ਕਰਾਂਗੇ, ਰਾਈਟ। ਇਟਸ ਆਈ ਡੋਨਟ ਨੋ, ਇਟਸ ਹਿਊਮਨ ਨੇਚਰ ਕਿ ਕੀ ਆ। ਪਰ ਸਾਡੇ ਨਾਲ ਵੀ ਹੋਇਆ ਕਿ ਵੀ ਜੇ ਮੰਮੀ ਕਹਿੰਦੀ ਸੀ ਆਈ ਕਰੋ, ਅਸੀਂ ਨਹੀਂ ਕਰਨਾ, ਬਿਕਾਜ਼ ਨਹੀਂ ਕਰਨਾ ਬਈ ਲਾਈਕ ਉਹ ਕਹਿ ਲਓ ਇੱਕ ਜਿੱਦ ਹੁੰਦੀ ਹੈ, ਰਾਈਟ। ਪਰ ਕਈ ਵਾਰੀ ਜੇ ਫਿਰ ਉਹ ਨਾ ਦੇਖਦੇ ਹੋਣ or whatever, ਫਿਰ ਆਪਾਂ ਕਰ ਵੀ ਦਿੰਦੇ ਆ ਜੀ। it's natural। ਮੇਰਾ 2 ਸਾਲ ਦਾ ਤੇ ਉਹ ਹਜੇ already ਇਹ ਜਿਹੀਆਂ ਚੀਜ਼ਾਂ ਕਰਨ ਲੱਗ ਗਿਆ, because it's ਹੁਣ especially ਗਾਂਧੀ ਜਨਰੇਸ਼ਨ ਕਰਦੀ ਹੈ, question ਕਰਦੀ ਹੈ। so I think as parents, and ਮੇਰਾ biggest message parents ਨੂੰ ਇਹ ਹੁੰਦਾ, and even ਸਾਡੇ ਕਈ family friends ਨਵੇਂ ਆਏ ਇੰਡੀਆ ਤੋਂ, ਉਹਨਾਂ ਨਾਲ ਵੀ ਗੱਲਬਾਤ ਹੁੰਦੀ ਰਹਿੰਦੀ ਆ ਬਈ ਹੁਣ ਇੱਕ ਸਾਰਿਆਂ ਤੋਂ ਜ਼ਰੂਰੀ ਚੀਜ਼ ਇਹ ਹੈ ਪੇਰੈਂਟਸ ਵਾਸਤੇ, ਬੱਚਿਆਂ ਨਾਲ ਓਪਨ ਕਮਿਊਨੀਕੇਸ਼ਨ ਕਰਨੀ ਜੀ। ਆਪਾਂ ਜੇ ਬੱਚਿਆਂ ਨੂੰ ਕਵਾਂਗੇ ਤੁਸੀਂ ਕਲੱਬਸ ਨਹੀਂ ਜਾਣਾ, ਸ਼ਰਾਬ ਨਹੀਂ ਪੀਣੀ, ਨਸ਼ਾ ਨਹੀਂ ਕਰਨਾ, ਜੇ ਆਪਾਂ ਇਹ ਕਵਾਂਗੇ ਬੱਚਿਆਂ ਨੂੰ, ਇਟਸ ਨਾਟ ਗੋਇੰਗ ਟੂ ਹੈਪਨ। ਆਪਾਂ ਨੂੰ ਬੱਚਿਆਂ ਨਾਲ ਓਪਨ ਰਹਿਣਾ ਚਾਹੀਦਾ, ਕਹਿਣਾ ਚਾਹੀਦਾ ਓਕੇ ਸ਼ਾਇਦ ਤੁਹਾਡੀ ਲਾਈਫ ਦੇ ਵਿੱਚ ਇਹੋ ਜਿਹਾ ਮੌਕਾ ਆਵੇ ਬਈ ਕੋਈ ਤੁਹਾਨੂੰ ਪ੍ਰੈਸ਼ਰ ਕਰੇ, ਚਾਹੇ ਫੋਰਸ ਕਰੇ, ਚਾਹੇ ਆਫਰ ਕਰੇ ਐਲਕੋਹਲ or drugs or ਜੋ ਵੀ ਹੋ ਗਿਆ, ਕਹਿ ਲਓ ਜਿਹੜੀ ਚੀਜ਼ ਆਪਾਂ ਸੋਸਾਇਟੀ 'ਚ ਕਈ ਵਾਰੀ ਗਲਤ ਸਮਝਦੇ ਹਾਂ, ਰਾਈਟ। ਤੁਸੀਂ ਬੱਚੇ ਇਸ ਤਰੀਕੇ ਨਾਲ ਉਹਨੂੰ ਹੈਂਡਲ ਕਰਿਓ। ਜੇ ਕਹਿ ਲਓ ਤੁਹਾਤੋਂ ਕੋਈ ਮਿਸਟੇਕ ਹੋ ਵੀ ਜਾਵੇ, ਤੁਸੀਂ ਸਾਥੋਂ ਡਰਨਾ ਨਹੀਂ, ਤੁਸੀਂ ਸਾਡੇ ਕੋਲੇ ਆਓ, ਸਾਡੇ ਨਾਲ ਗੱਲਬਾਤ ਕਰੋ, ਫੀਅਰ ਨਾ ਰਵੇ ਵੀ ਤੁਹਾਨੂੰ ਕੋਈ ਚੀਜ਼ ਲੁਕਾਉਣੀ ਨਾ ਪਵੇ। ਆਈ ਥਿੰਕ ਦੈਟਸ ਦ ਬਿਗੇਸਟ ਪ੍ਰੋਬਲਮ ਸਮਟਾਈਮਸ। ਕਈ ਵਾਰੀ ਆਪਾਂ ਨੂੰ ਹੁੰਦਾ ਜੇ ਆਪਾਂ ਕੋਈ ਚੀਜ਼ ਗਲਤ ਕਰਦੇ ਆ, ਆਪਾਂ ਨੂੰ ਡਰ ਹੁੰਦਾ ਪੇਰੈਂਟਸ ਦਾ, ਰਾਈਟ, ਬਈ ਆਪਾਂ ਚੀਜ਼ ਉਹਨਾਂ ਤੋਂ ਲੁਕਾਉਣੀ ਹੈ, ਪਤਾ ਨਾ ਲੱਗੇ। ਐਂਡ ਬਹੁਤ ਇੰਸਟੈਂਸ ਹੁੰਦੇ ਆ, ਰਾਈਟ, ਜੇ ਕੋਈ ਕਹਿ ਲਓ ਤੁਸੀਂ ਆਪਦੇ ਪੇਰੈਂਟਸ ਨੂੰ ਲੁਕ ਕੇ ਯੂ ਡਰਿੰਕ, ਯੂ ਹੈਵ ਐਲਕੋਹਲ ਐਂਡ ਦੈਨ ਯੂ ਡਰਾਈਵ ਹੋਮ, ਬਿਕਾਜ਼ ਤੁਹਾਨੂੰ ਹੁੰਦਾ ਵੀ ਮੇਰੇ ਪੇਰੈਂਟਸ ਨੂੰ ਪਤਾ ਨਾ ਲੱਗੇ। ਇਦੋਂ ਵੱਡੀ ਰਿਸਕ ਕਹਿ ਲਓ ਕੀ ਹੋ ਸਕਦੀ ਹੈ ਜੇ ਤੁਹਾਤੋਂ ਕੋਈ ਗਲਤੀ ਹੋਈ ਹੈ, ਪਿਕ ਅਪ ਦਾ ਫੋਨ, ਵੀ ਲਾਈਕ ਮਮ ਡੈਡ ਆਮ ਇਨ ਦਿਸ ਸਿਚੁਏਸ਼ਨ। ਤੁਹਾਡੇ ਕੋਲ ਇੰਨਾ ਟਰਸਟ ਹੋਣਾ ਚਾਹੀਦਾ ਪੇਰੈਂਟਸ ਨੂੰ, ਬਈ ਲਾਈਕ ਓਕੇ ਬੇਟਾ ਗਲਤੀ ਹੋ ਜਾਂਦੀ ਆ, ਯੂ ਸੇਫਲੀ ਗੋ ਪਿਕ them up, bring them home, next day have a discussion। and parents ਨੂੰ ਵੀ ਅੰਡਰਸਟੈਂਡਿੰਗ ਇੰਨੀ ਹੋਣੀ ਚਾਹੀਦੀ ਹੈ, ਕਿਉਂਕਿ ਅਗੇਨ ਉਹਨਾਂ ਦੀ ਸੋਸਾਇਟੀ, ਉਹਨਾਂ ਦੇ ਜਿਹੜੇ ਨਾਲ ਉਹਨਾਂ ਦੇ ਦੋਸਤ ਮਿੱਤਰ ਹੈ, ਕਿਹੋ ਜਿਹਾ ਮਾਹੌਲ ਹੈ। ਕਈ ਵਾਰੀ ਆਪਾਂ ਵੀ ਆ, ਆਪਾਂ ਕਈ ਵਾਰੀ ਕਿਤੇ ਗੱਲ ਕਰਦੇ, ਕਈ ਵਾਰੀ ਯੂ ਸਿਟਿੰਗ ਵਿਦ ਸਮਬਡੀ ਐਂਡ ਸਮਟਾਈਮ ਆਪਾਂ ਕਈ ਵਾਰੀ ਵਾਧੂ ਗੱਲ ਕਰ ਲਈ, ਫਿਰ ਸੋਚਦੇ ਓਕੇ ਮੈਂ ਉੱਥੇ ਜ਼ਿਆਦਾ ਗੱਲ ਆਪਣੀ ਦੱਸ ਦਿੱਤੀ ਹੈ ਨਾ। ਇਹ ਹੁੰਦਾ ਕਿ ਤੁਸੀਂ ਉਸ ਮੂਮੈਂਟ ਦੇ ਵਿੱਚ ਕਈ ਵਾਰੀ ਬਹੁਤ ਕੁਝ ਕਰ ਬੈਠਦੇ ਹੋ। 100%। ਸੋ ਪੇਰੈਂਟਸ ਦੇ ਤੁਸੀਂ ਵਧੀਆ ਦੱਸਿਆ ਕਿ ਉਹਨਾਂ ਦੇ ਵਿੱਚ ਇੱਕ ਅੰਡਰਸਟੈਂਡਿੰਗ ਹੋਣੀ ਚਾਹੀਦੀ ਹੈ, ਇੱਕ ਜਿਵੇਂ ਇੱਕ ਲੈਵਲ ਦੀ ਅੰਡਰਸਟੈਂਡਿੰਗ ਹੋਣੀ। ਆਫ ਕੋਰਸ ਪੇਰੈਂਟਸ ਆਰ ਰਿਸਪੌਂਸਿਬਲ ਬਹੁਤ ਚੀਜ਼ਾਂ ਵਾਸਤੇ, ਉਹਨਾਂ ਨੂੰ ਉਸ ਚੀਜ਼ ਦਾ ਖਿਆਲ ਵੀ ਰੱਖਣਾ ਪੈਂਦਾ, ਪਰ ਫਿਰ ਵੀ ਇੱਕ ਡਰ ਪਾਉਣ ਨਾਲੋਂ ਜੇਕਰ ਅੰਡਰਸਟੈਂਡਿੰਗ ਦੇ ਨਾਲ ਰਿਸ਼ਤਾ ਬਣਾਇਆ ਜਾਵੇ ਤੇ ਉਹ ਵਧੀਆ ਰਹੇਗਾ। ਆਈ ਐਗਰੀ, ਰੀਅਲਿਸਟਿਕ ਹੋਣਾ ਪੈਂਦਾ, ਰਾਈਟ। ਤੁਸੀਂ ਆਈ ਨਹੀਂ ਸੋਚ ਸਕਦੇ ਬਈ ਮੇਰਾ ਬੱਚਾ ਕਿਤੇ ਗਲਤ ਰਾਸਤੇ ਪਊਗਾ ਹੀ ਨਹੀਂ, ਬਿਕਾਜ਼ ਮੈਂ ਉਹਨੂੰ ਇਸ ਵੈਲਿਊਜ਼ ਦਿੱਤੇ ਆ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਬਈ ਮੇਰਾ ਬੱਚਾ ਸ਼ਾਇਦ ਗਲਤ ਰਾਸਤੇ ਪੈ ਵੀ ਜਾਵੇ, ਬਟ ਬਿਕਾਜ਼ ਜਿਹੜੇ ਮੈਂ ਵੈਲਿਊਜ਼ ਦਿੱਤੇ ਔਰ ਜਿਹੜੀ ਮੈਂ ਰਿਲੇਸ਼ਨਸ਼ਿਪ ਬਣਾਈ ਆ,
ਉਹ ਬੈਕ ਪਾਥ ਤੇ ਆ ਜਾਊਗਾ ਅਬ ਹਰ ਇੱਕ ਹੈਗਾ ਕਿਸੇ ਦੀ ਲਾਈਫ ਪਰਫੈਕਟ ਨਹੀਂ ਹੈਗੀ ਆਪਾਂ ਬਹੁਤ ਗਲਤ ਡਿਸੀਜਨਸ ਵੀ ਬਣਾਉਣੇ ਆ ਗਲਤ ਰਾਸਤੇ ਵੀ ਜਾਂਦੇ ਆ ਬਟ ਜੇ ਆਪਾਂ ਨੂੰ ਕਹਿ ਲਓ ਆਪਣਾ ਐਂਡ ਗੋਲ ਪਤਾ ਆਪਾਂ ਬੈਕ ਆ ਜਾਵਾਂਗੇ ਉਸੇ ਰੋਡ ਤੇ ਰਾਈਟ ਦੈਟਸ ਵਾਈ ਇਟਸ ਵੈਰੀ ਇੰਪੋਰਟੈਂਟ ਕਹਿ ਲਓ ਟੂ ਹੈਵ ਥੀਸ ਗੋਰੇ ਕਹਿ ਦਿੰਦੇ ਆ ਡਿਨਰ ਟਾਈਮ ਡਿਸਕਸ਼ਨ ਆਪਾਂ ਕਈ ਵਾਰੀ ਡਿਨਰ ਟਾਈਮ ਇਕੱਠੇ ਖਾਂਦੇ ਵੀ ਨਹੀਂ ਮੰਮੀ ਰੋਟੀ ਬਣਾਉਂਦੀ ਹੁੰਦੀ ਆ ਆਪਾਂ ਖਾ ਰਹੇ ਹੁੰਦੇ ਆ ਅਸੀਂ ਖਾ ਕੇ ਚਲੇ ਜਾਂਦੇ ਆ ਫਿਰ ਮੰਮੀ ਖਾਂਦੀ ਆ ਰਾਈਟ that's why gore importance ਦਿੰਦੇ ਆ like and ਮੈਂ notice ਕੀਤਾ ਕਈ families even ਹੁਣ ਮੈਂ ਜਿਹੜੇ ਪਰਿਵਾਰ ਚ ਹੋਣਾ ਆਈ ਆ ਆਪਣੀ families it's very important ਕਹ ਲੋ ਇਕੱਠੇ ਬਹਿ ਕੇ ਖਾਣਾ and a reason for that is because ਉਹ time ਹੁੰਦਾ ਜਦੋਂ ਬੱਚੇ ਸਕੂਲੋਂ ਘਰੇ ਆ ਜਾਂਦੇ ਆ ਪੇਰੈਂਟਸ ਕੰਮ ਤੋਂ ਆ ਜਾਂਦੇ ਆ ਆਪਾਂ ਇਕੱਠੇ ਬਹਿ ਕੇ ਦਿਨ ਡਿਸਕਸ ਕਰ ਸਕਦੇ ਆ ਸਾਡੇ ਨਾਲ ਵੀ ਕਈ ਵੀ ਹੁੰਦਾ ਸੀ ਮੰਮੀ ਨੇ ਕਹਿਣਾ ਸਕੂਲ ਕਿਵੇਂ ਸੀ ਗੁੱਡ ਦੈਟਸ ਇਟ ਇੰਨੀ ਡਿਸਕਸ਼ਨ ਹੁੰਦੀ ਹੈ ਸਿੰਪਲ ਰਾਈਟ ਪਰ ਜੇ ਕਹਿ ਲਓ ਤੁਸੀਂ ਹੋਰ ਜਿਹਾ ਕੁਐਸਚਨ ਪੁੱਛਦੇ ਆ ਬਈ ਕੋਈ ਚੈਲੰਜ ਹੋਇਆ ਔਰ ਤੁਹਾਡਾ ਫਰੈਂਡ ਕਿਵੇਂ ਸੀ ਔਰ ਇਵਨ ਇੰਪੋਰਟੈਂਸ ਫਰੈਂਡਸ ਦੇ ਨਾਮ ਵੀ ਪਤਾ ਹੋਣੇ ਚਾਹੀਦੇ ਪੇਰੈਂਟਸ ਨੂੰ ਰਾਈਟ ਇਹੋ ਜਿਹੀਆਂ ਚੀਜ਼ਾਂ ਲਾਈਕ ਇਹੋ ਜਿਹੀਆਂ ਆਈ ਥਿੰਕ ਮੇਰੇ ਪੇਰੈਂਟਸ ਨੇ ਫੈਂਟੈਸਟਿਕ ਜੌਬ ਕੀਤੀ ਮੇਰਾ ਫਰੈਂਡਸ ਸਰਕਲ ਸਮਾਲ ਸੀ ਬਟ ਐਕਚੁਅਲੀ ਉਸ ਫਰੈਂਡ ਸਰਕਲ ਦੇ ਵਿੱਚ ਮੇਰਾ ਕੋਈ ਪੰਜਾਬੀ ਫਰੈਂਡ ਵੀ ਨਹੀਂ ਸੀ ਮੇਰੇ ਫਰੈਂਡਸ ਸਾਰੇ ਡਿਫਰੈਂਟ ਐਥਨਿਸਿਟੀਜ਼ ਤੋਂ ਸੀ ਤੇ ਉਹ ਹਜੇ ਵੀ ਵੀ ਕਾਲ ਆਰਸੈਲਵਸ ਦ ਯੂਨਾਈਟਿਡ ਨੇਸ਼ਨਸ ਐਂਡ ਬਿਕਾਜ਼ ਸਾਡੇ ਸਾਰਿਆਂ ਦੇ ਬੈਕਗ੍ਰਾਉਂਡਸ ਡਿਫਰੈਂਟ ਸੀ ਪਰ ਉਹਨਾਂ ਨੇ ਕਦੇ ਕੰਡੈਮ ਨਹੀਂ ਕੀਤਾ ਸੀ ਬਈ ਓਨਲੀ ਤੁਹਾਡੇ ਪੰਜਾਬੀ ਫਰੈਂਡਸ ਹੋਣੇ ਚਾਹੀਦੇ ਆ ਵਗੈਰਾ ਬਟ ਇਨਸਟੈਡ ਉਹਨਾਂ ਨੇ ਕਿਹਾ ਓਕੇ ਆਪਦੇ ਫਰੈਂਡਸ ਨੂੰ ਆਪਣੇ ਘਰੇ ਲੈ ਕੇ ਆਓ ਤਾਂ ਕਿ ਉਹ ਸਾਡਾ ਘਰ ਦਾ ਮਾਹੌਲ ਦੇਖ ਸਕਣ ਅੰਡਰਸਟੈਂਡ ਕਰ ਸਕਣ ਪਲੱਸ ਪੇਰੈਂਟਸ ਨੂੰ ਪਤਾ ਲੱਗ ਸਕੇ ਕਿ ਤੁਹਾਡੇ ਦੋਸਤ ਜਿਹੜੇ ਨੇ ਫਰੈਂਡਸ ਕਿਹੋ ਜਿਹੇ ਨੇ ਐਂਡ ਫਿਰ ਉਹ ਗਾਂ ਉਹਨਾਂ ਦੇ ਪੇਰੈਂਟਸ ਦੇ ਨਾਲ ਵੀ ਉਹਨਾਂ ਨੇ ਫਰੈਂਡਸ਼ਿਪ ਬਣਾਈ ਤਾਂ ਕਿ ਦੇ ਆਲ ਔਨ ਦ ਸੇਮ ਪੇਜ ਉਦੋਂ ਲਾਈਕ ਗਰੋਇੰਗ ਅਪ ਸਾਡੀ ਜਨਰੇਸ਼ਨ ਦੇ ਵਿੱਚ ਸੈਲ ਫੋਨ ਨਹੀਂ ਹੁੰਦੇ ਸੀ ਟੈਕਸਟਿੰਗ ਨਹੀਂ ਹੁੰਦੀ ਸੀ ਇੰਟਰਨੈਟ ਨਹੀਂ ਹੁੰਦਾ ਸੀ ਸੋਸ਼ਲ ਮੀਡੀਆ ਨਹੀਂ ਸੀ ਸੋ ਜੇ ਫਰੈਂਡਸ ਨੇ ਫੋਨ ਕਰਨਾ ਉਹਨਾਂ ਨੇ ਘਰ ਦੇ ਫੋਨ ਤੇ ਫੋਨ ਕਰਨਾ ਮੰਮੀ ਨੇ ਫੋਨ ਸਾਨੂੰ ਫੜਾਉਣਾ ਰਾਈਟ ਦੈਟਸ ਹਾਊ ਇਟ ਵਾਸ ਐਂਡ ਆਈ ਥਿੰਕ ਦੈਟ ਵਾਸ ਰੀਲੀ ਨਾਈਸ ਐਂਡ ਆਈ ਕਾਈਂਡ ਆਫ ਮਿਸ ਦੈਟ ਬਿਕਾਜ਼ ਅੱਜ ਕੱਲ੍ਹ ਸਮਟਾਈਮਸ ਸਾਨੂੰ ਪਤਾ ਵੀ ਨਹੀਂ ਹੁੰਦਾ ਬੱਚੇ ਦੀ ਲਾਈਫ 'ਚ ਹੋ ਕੀ ਰਿਹਾ ਸੋ ਮਾਈ ਮੈਸੇਜ ਕਹਿ ਲਓ ਸਾਰੇ ਪੇਰੈਂਟਸ ਜਿਹਨੇ ਲਿਸਨ ਕਰਦੇ ਉਹਨਾਂ ਨੂੰ ਇਹੀ ਆ ਬਈ ਤੁਸੀਂ ਕੋਸ਼ਿਸ਼ ਕਰੋ ਆਪਣੇ ਬੱਚਿਆਂ ਨਾਲ ਓਪਨ ਕਮਿਊਨੀਕੇਸ਼ਨ ਕਰਨੀ ਐਂਡ ਰੀਅਲਿਸਟਿਕ ਗੋਲਸ ਐਂਡ ਵੈਲਿਊ ਸੈੱਟ ਕਰਨੇ ਰਾਈਟ ਐਂਡ ਬੱਚੇ ਤੇ ਕਦੇ ਵੀ ਪ੍ਰੈਸ਼ਰ ਚ ਡਰਾਵ ਨਾ ਪਾਓ ਤਾਂ ਕਿ ਉਹ ਗਲਤ ਚੀਜ਼ ਕਰੇ ਤੇ ਲੁਕੋਵੇ ਬਿਕਾਜ਼ ਉਹਦਾ ਕੰਪਲੀਟਲੀ ਆਪੋਜ਼ਿਟ ਇਫੈਕਟ ਹੋਊਗਾ ਜੀ ਥੈਂਕ ਯੂ ਸੋ ਮਚ ਵਿਲ ਬੀ ਮਾਈ ਰੇਡੀਓ 580 ਤੋਂ ਪ੍ਰੋਗਰਾਮ ਪਰਵਾਜ਼ ਦੇ ਵਿੱਚ ਤੁਸੀਂ ਸ਼ਾਮਿਲ ਹੋ 10:34 ਦਾ ਸਮਾਂ ਤੇ ਜੇ ਕਾਫੀ ਗੱਲਬਾਤ ਹੋਰ ਵੀ ਅਸੀਂ ਸ਼ੇਅਰ ਕਰਾਂਗੇ ਤੁਹਾਡੇ ਨਾਲ ਤੇ ਉਮੀਦ ਕਰਦੀ ਹਾਂ ਕਿ ਜੋ ਇੱਕ ਪੱਖ ਕਈ ਵਾਰੀ ਅਕਸਰ ਅਸੀਂ ਇਹੀ ਗੱਲ ਕਰਦੇ ਹਾਂ ਪੇਰੈਂਟਸ ਦਾ ਪੱਖ ਬੱਚੇ ਇਸ ਤਰ੍ਹਾਂ ਪਰ ਜਦੋਂ ਉਹਨਾਂ ਦੀ ਸਾਈਡ ਸੁਣਦੇ ਹਾਂ ਤੇ ਉਹ ਵੀ ਬਹੁਤ ਇੰਪੋਰਟੈਂਟ ਹੈ ਅੱਜ ਜਸਕਿਰਨ ਮਹਿਤਾ ਹੋਰਾਂ ਦੇ ਨਾਲ ਮੈਂ ਗੱਲਬਾਤ ਲੈ ਕੇ ਹਾਜ਼ਰ ਹੋਈ ਜਸਕਿਰਨ ਵਾਪਸ ਜੀ ਆਇਆਂ ਨੂੰ ਸਵਾਗਤ ਹੈ ਫਿਰ ਬੜੀ ਵਧੀਆ ਗੱਲਬਾਤ ਤੁਸੀਂ ਸ਼ੇਅਰ ਕੀਤੀ ਕਿ ਕਿਵੇਂ ਬੈਲੈਂਸ ਰੱਖਿਆ ਜਾਵੇ ਕਿ ਬੱਚਿਆਂ ਨੂੰ ਡਰ ਵੀ ਨਾ ਹੋਵੇ ਤੇ ਪਰ ਇੱਕ ਅੰਡਰਸਟੈਂਡਿੰਗ ਹੋਵੇ ਹੈ ਨਾ ਟੂ ਥਿੰਗਸ ਜਾਂ ਕਿ ਫੀਅਰ ਕਰਕੇ ਕਈ ਵਾਰੀ ਬਹੁਤ ਸਾਰੀਆਂ ਚੀਜ਼ਾਂ ਕਈ ਵਾਰੀ ਪੇਰੈਂਟਸ ਇਹ ਵੀ ਗੱਲਾਂ ਸੁਣਦੀਆਂ ਕਿ ਕਈ ਵਾਰੀ ਬੱਚੇ ਕੋਈ ਇਹੋ ਜਿਹੀ ਸਥਿਤੀ ਵੀ ਬਾਹਰ ਹੁੰਦੀ ਬਟ ਦੇ ਡੋਂਟ ਟੈਲ ਯੂ ਤੁਹਾਨੂੰ ਦੂਜਿਆਂ ਤੋਂ ਬਾਹਰੋਂ ਪਤਾ ਲੱਗਦਾ ਤੇ ਫਿਰ ਉਸ ਤੋਂ ਬਾਅਦ ਜੇ ਇਹੋ ਜਿਹੀ ਸਥਿਤੀ ਹੋਵੇ ਆਈ ਥਿੰਕ ਪੇਰੈਂਟਸ ਜਿਹੜੇ ਆ ਉਹਨਾਂ ਨੂੰ ਬੱਚੇ ਦੇ ਨਾਲ ਗੁੱਸਾ ਨਹੀਂ ਹੋਣਾ ਚਾਹੀਦਾ ਉਹਨਾਂ ਨੂੰ ਬੈਠ ਕੇ ਸਮਝਾ ਸਕਦੇ ਨੇ ਤੇ ਫਿਰ ਤੁਸੀਂ ਆਪਣਾ ਇੱਕ ਹੋਰ ਚੈਲੰਜ ਦੱਸੋ ਕਿ ਜੋ ਐਜ਼ ਅ ਸਕੂਲ ਦੇ ਵਿੱਚ ਤੁਸੀਂ ਪੜ੍ਹਦੇ ਰਹੇ ਐਂਡ ਆਲ ਦੈਟ ਜਦੋਂ ਆਪਣੇ ਘਰ ਦੇ ਵਿੱਚ ਆਪਣੀ ਥੋੜਾ ਜਿਹਾ ਸਟ੍ਰਿਕਟ ਮਾਹੌਲ ਹੁੰਦਾ ਹੈ ਨਾ ਤੇ ਬਾਹਰ ਥੋੜਾ ਜਿਹਾ ਵੱਖਰਾ ਹੁੰਦਾ ਆਈ ਨੋ ਦੈਟ ਕਿ ਤੁਸੀਂ ਫਿਰ ਉਹਦੇ ਵਿੱਚ ਬੈਲੈਂਸ ਕਰਨ ਦੀ ਇਹ ਜਗਲਿੰਗ ਹੈ ਨਾ ਇੱਕ ਤਾਂ ਤੁਹਾਨੂੰ ਜਿਵੇਂ ਯੂ ਆਰ ਵੈਰੀ ਸਟਰੋਂਗ ਵੂਮਨ ਤੁਸੀਂ ਸਾਇੰਟਿਸਟ ਬਣੇ ਤੁਸੀਂ ਪੜ੍ਹੇ ਲਿਖੇ ਐਜੂਕੇਸ਼ਨ ਵੀ ਬਹੁਤ ਇੰਪੋਰਟੈਂਟ ਹੈ ਤੇ ਇਹਦੇ ਵਿੱਚ ਜਿਹੜੇ ਬੱਚੇ ਆ ਉਹਨਾਂ ਦੀ ਜਿਹੜੀ ਮਾਨਸਿਕ ਸਥਿਤੀ ਹੈ ਜਿਹੜਾ ਉਹਨਾਂ ਦੀ ਮਨ ਕਿਵੇਂ ਉਸ ਵਿੱਚ ਸਟਰਗਲ ਕਰਦਾ ਹੈ ਕਿ ਜਦੋਂ ਦੇ ਹੈਵ ਟੂ ਬੈਲੈਂਸ ਇਟ ਬੋਥ ਥਿੰਕ ਇਹਦੇ ਵਿੱਚ ਕਾਫੀ ਐਲੀਮੈਂਟਸ ਹੈਗੇ ਆ ਇੱਕ ਤਾਂ ਹੁੰਦਾ ਜਿਵੇਂ ਆਪਾਂ ਕਹਿੰਦੇ ਸੀ ਸੋਸਾਇਟੀ ਦਾ ਪ੍ਰੈਸ਼ਰ ਪੇਰੈਂਟਸ ਦਾ ਪ੍ਰੈਸ਼ਰ ਆਈ ਥਿੰਕ ਅਗੇਨ ਉਹ ਸਾਡੀ ਜਨਰੇਸ਼ਨ 'ਚ ਬਹੁਤ ਯੂਨੀਕ ਸੀ ਬਿਕਾਜ਼ ਜਿਹੜੀ ਸਿਚੁਏਸ਼ਨ 'ਚ ਕਹ ਲਓ ਸਾਡੇ ਪੇਰੈਂਟਸ ਆਏ ਸੀ ਕੈਨੇਡਾ ਐਂਡ ਉਹਨਾਂ ਨੇ ਕਹ ਲਓ ਲਾਈਫ ਸਕਸੈਸਿਸ ਕੀਤੀਆਂ ਸਾਨੂੰ ਬ੍ਰਿੰਗ ਅਪ ਕੀਤਾ ਅਸੀਂ ਉਹਨਾਂ ਦੀ ਪ੍ਰਾਈਡ ਇੰਜੋਏ ਸੀ ਜੀ ਸੋ ਥਰੂ ਅਸ ਉਹ ਪ੍ਰੋਜੈਕਟ ਕਰਦੇ ਸੀ ਬਈ ਹਾਊ ਸਕਸੈਸਫੁਲ ਆਈ ਐਮ not necessarily financially but even how ਕਹਿ ਲਓ ਅਸੀਂ ਸਕਸੈਸਫੁਲ ਹੋਏ ਅਸੀਂ ਆਪਦੇ ਬੱਚਿਆਂ ਨੂੰ ਰੇਜ਼ ਕੀਤਾ ਉਹਨਾਂ ਨੂੰ ਵੈਲਿਊਜ਼ ਦਿੱਤੀਆਂ ਬਹੁਤੇ ਪੇਰੈਂਟਸ ਇਸੇ ਤਰ੍ਹਾਂ ਹੀ ਸੋਚਦੇ ਆ ਇਟਸ ਅ ਹਿਊਜ ਪ੍ਰਾਈਡ ਥਿੰਗ ਦੈਟਸ ਵਾਈ ਆਈ ਸੇ ਇਵਨ ਕਹਿ ਲਓ ਜਿੰਨੇ ਵੱਡੇ ਸਾਡੇ ਵਿਆਹ ਦੇ ਫੰਕਸ਼ਨ ਹੋਏ ਗਾਂਲੀ ਜਨਰੇਸ਼ਨ ਦੇ ਨਹੀਂ ਹੋਣੇ ਬਿਕਾਜ਼ ਇਟ ਵਾਸ ਅ ਸੈਂਸ ਆਫ ਪ੍ਰਾਈਡ ਫॉर आवर ਪੇਰੈਂਟਸ ਰਾਈਟ ਐਂਡ ਇਵਨ ਐਜੂਕੇਸ਼ਨ
ਜੇ ਐਜੂਕੇਸ਼ਨ ਤੇ going back to education, ਮੈਂ ਬਹੁਤ ਸਟਰਗਲਸ ਦੇਖੇ ਆਪਦੇ ਐਜੂਕੇਸ਼ਨ ਦੇ ਵਿੱਚ ਤੇ ਕਰੀਅਰ ਦੇ ਵਿੱਚ. ਆਈ ਡੋਂਟ ਥਿੰਕ ਕਹ ਲੋ ਕੋਈ ਵੀ ਚੀਜ਼ ਮੇਰੀ ਲਾਈਫ ਦੇ ਵਿੱਚ ਮੈਨੂੰ ਈਜ਼ਲੀ ਮਿਲੀ ਆ. I fought hard and struggled and seen adversities and problems and so many roadblocks. But I think end of the day you value those things more, right? So education ਦੇ ਵਿੱਚ like I was always studious sigi. School wal mera always focus si. And anyone that knows me knows that, right? Full on geek, nerd, whatever you want to call it. That was me. Focused and studying. Focused. And I think maybe ਉਹਦੀ ਸ਼ੁਰੂਆਤ ਹੋਈ to please your parents. Because ਤੁਹਾਡੇ parents ਚਾਹੁੰਦੇ ਆ ਬਈ ਤੁਸੀਂ educated ਹੋ. ਕਹਿ ਲਓ ਈਸਟ ਇੰਡੀਅਨ ਕਮਿਊਨਿਟੀ ਦੇ ਵਿੱਚ ਹੈਗਾ ਡਾਕਟਰ ਬਣੋ, engineer ਬਣੋ, lawyer ਬਣੋ. ਮੇਰਾ ਇਹ ਵੀ ਸਵਾਲ ਸੀ ਅਗਲਾ ਤੁਹਾਡੇ ਲਈ. No, it's like that's what it is because ਕਹਿ ਲਓ these are the white collar prestigious jobs, right? And I know in Winnipeg ਜਿਹੜੀ ਮੇਰੀ ਸਾਰੀ generation ਸੀ ਸਾਡੇ ਸਾਰਿਆਂ ਦੇ parents ਸਾਨੂੰ ਇੰਨਾ ਪੁਸ਼ ਕੀਤਾ. I think 99.9% of us went to post-secondary and got good jobs, right? So over time my focus always in the sciences. I loved the sciences and medicine. Originally the plan was to become a medical doctor. Not because parents are pressure. See, actually my mom to chahndi si main lawyer bana because wo kendi su question bahut karti hain, right? but mera natural drive si, mera medicine wal focus si, mera extracurricular work was always in hospitals and with doctors, and I loved the medical field. Loved it. Roadblocks aaye thoda udron off path hogi, par blessing in disguise keh lo, right? Like after main the undergraduate ਕੀਤੀ ਸੀ bachelor of science ਦੇ ਵਿੱਚ, that last year I applied to medical school. Didn't get in that year. ਮੈਂ ਉਸ ਚੀਜ਼ ਦਾ ਆਪਦੇ ਤੇ ਬਹੁਤ pressure ਪਾ ਲਿਆ ਸੀ because again ਲੋਕ ਕੀ ਕਹਿਣਗੇ, that comment, or just so smart, she couldn't get into medicine, what's the reason for that? But people don't live your life, they don't understand by ਕਾਫੀ ਚੀਜ਼ਾਂ ਹੁੰਦੀਆਂ that have to pan into this, right? And the gallo life fate is another thing. So that last year ਮੇਰੀ ਬਹੁਤ ਕਾਫੀ relationship ਸੀ ਮੇਰੇ professors ਨਾਲ etc. ਮੈਂ ਉਸ year discover ਕੀਤਾ ਸੀ the research side of medicine. And I fell in love with it. ਜਿਹੜੀ ਕਹਿ ਲਓ discovery medicine now is like, okay, as a doctor ਕਹਿ ਲਓ ਮੇਰੇ ਕੋ patient ਆਉਂਦਾ with symptoms, I treat them with a medicine. But ਜੇ ਆਪਾਂ ਤੋਂ deeper ਜਾਣੇ ਹਾਂ discovery, okay, ਇਹ ਵਾਲਾ medicine ਕਾਹਤੋਂ ਦੇ ਰਹੇ ਆ, ਇਹ drug ਇਸ ਚੀਜ਼ ਵਾਸਤੇ ਕਾਹਤੋਂ use ਹੁੰਦਾ, ਉਹ ਜੇ question ਮੇਰੇ like ਕਹਿ ਲਓ ingrained ਹੋ ਗਏ that I got so interested ਕਹਿ ਲਓ research ਦੇ ਵਿੱਚ and discovery medicine. I still wanted to be in the field of medicine, but on the discovery side because ਇਸ ਚੀਜ਼ ਦੀ ਘਾਟ ਸੀਗੀ ਮੈਂ ਮਹਿਸੂਸ ਕਰਦੀ ਆਪਣੀ ਕਮਿਊਨਿਟੀ ਦੇ ਵਿੱਚ. ਮੇਰੇ ਕੋਲ ਬਹੁਤ ਨਹੀਂ ਹੈਗੇ friends ਜਿਹੜੇ ਹੈਗੇ ਇਸ field ਦੇ ਵਿੱਚ. Only ਮੇਰੀ ਇੱਕ very close friend, she's the same line, has a PhD, is in the field of she's a scientist as well. But ਕਹਿ ਲਓ it's not a main conventional area to be in, right? So going into that, Gallo, I started like mera focus siga cancer research there because growing up that's where my passion was, right? So jande utho Gallo aj tikar pahunch ke jithe hegi am. But going back to like the family pressure and all that, I think odi shuruaat and ek hundi hai thode vich, but I didn't choose my path because of family pressure. It was all me. And my parents the both good understanding see that main unhanu pata si be jehdi main decision aapde aste laiya, they were always supportive. And that's very important to be supportive of your children and not keh lo aapde tusi aapdi life ਆਪਦੇ ਬੱਚੇ ਦੇ ਵਿੱਚ ਨਹੀਂ ਪ੍ਰੋਜੈਕਟ ਕਰ ਸਕਦੇ. ਜਿਹੜਾ ਕਹਿ ਲਓ ਤੁਸੀਂ ਗੋਲ ਨਹੀਂ ਅਚੀਵ ਕੀਤਾ, ਤੁਸੀਂ ਐਂ ਨਹੀਂ ਕਹਿ ਸਕਦੇ ਮੇਰਾ ਬੱਚਾ ਅਚੀਵ ਕਰੂਗਾ, ਰਾਈਟ? ਬਹੁਤ ਵਾਰੀ ਦੇਖਣ ਚ ਆਉਂਦਾ. I know somebody said, and I think I said that on air to you long ago. ਇਸੇ ਤਰ੍ਹਾਂ ਕਿਸੇ ਨੇ ਆਪਣੇ ਬੱਚਿਆਂ ਨਾਲ ਗੱਲ ਕਰਦੇ ਸੀ ਸਾਡੇ ਰਿਸ਼ਤੇਦਾਰਾਂ 'ਚ, ਤੇ ਉਹ ਕਹਿੰਦੇ ਕਿ ਅੱਛਾ ਜੀ ਤੁਸੀਂ ਇਹ ਆ ਨਹੀਂ ਕਰਨਾ, ਤੁਸੀਂ ਡਾਕਟਰ ਨਹੀਂ ਬਣਨਾ, ਫਿਰ ਤਾਂ ਫਾਰਮਾਸਿਸਟ ਤਾਂ ਬਣਨਾ ਹੀ ਪੈਣਾ ਨਾ. ਐਂਡ ਆਈ ਵਾਸ ਥਿੰਕਿੰਗ, ਮੈਂ ਕਿਹਾ ਵੀ ਮੈਂ ਫਿਰ ਕਹਿ ਦਿੱਤਾ, ਮੈਂ ਵੀ ਸੀ ਉੱਥੇ, ਮੈਂ ਕਿਹਾ ਉਹਨਾਂ ਦੇ ਨਾਲ ਬਾਅਦ ਦੇ ਵਿੱਚ ਮੈਂ ਕਿਹਾ ਆਪਾਂ ਸਾਰੇ ਤਾਂ ਫਿਰ ਡਾਕਟਰ ਬਣ ਗਏ ਸੀ ਨਾ. ਇਫ ਵੀ ਕੈਨੋਟ ਡੂ ਇਟ, ਤੇ ਇਹ ਮੁਸ਼ਕਿਲ ਹੀ ਹੋਏਗਾ, ਤਾਂ ਆਪਾਂ ਬੱਚੇ ਨੂੰ ਕਿਵੇਂ ਪ੍ਰੈਸ਼ਰ ਪਾ ਸਕਦੇ ਕਿ ਤੂੰ ਆਹ ਹੀ ਕਰਨਾ. ਸੋ ਉਹਨਾਂ ਦੇ ਵੀ ਕੋਈ ਡ੍ਰੀਮ ਹੋ ਸਕਦੀ, ਉਹ ਵੀ ਕੁਝ ਜ਼ਿੰਦਗੀ 'ਚ, ਜਿਵੇਂ ਤੁਸੀਂ ਕਿਹਾ ਕਿ ਤੁਹਾਡੀ ਰਿਸਰਚ ਤੁਹਾਡੀ ਸਾਇੰਸ ਵੱਲੋਂ ਸੀ ਕਿ
ਉਹਦੀ ਜਿਹੜੀ ਸਟੱਡੀ ਕਰਨੀ ਕਿ ਕਿਉਂ ਮੈਡੀਸਨ ਕਾਹਦੇ ਵਾਸਤੇ ਆ, ਉਹਨੂੰ ਉਹਦੀ ਜੋ ਟੈਸਟ ਵਗੈਰਾ ਹੁੰਦੇ ਉਹਦੇ ਤੇ ਤੁਸੀਂ ਵਰਕ ਕਰਦੇ ਹੋ, ਤੇ ਇਸੇ ਤਰ੍ਹਾਂ ਹੀ ਉਹ ਬੱਚੇ ਦੇ ਵੀ ਕੋਈ ਡ੍ਰੀਮ ਹੋ ਸਕਦੇ ਆ। ਐਂਡ ਇਹ ਚੀਜ਼ ਆਪਾਂ ਕਈ ਵਾਰੀ ਸੋਚਦੇ ਨਹੀਂ, ਰਾਈਟ? ਐਂਡ ਐਜ਼ ਫੀਮੇਲਸ ਆਪਣੇ ਸੋਸਾਇਟੀ ਥੋੜਾ ਪ੍ਰੈਸ਼ਰ ਹੁੰਦਾ ਬਈ ਹੁੰਦਾ ਓਕੇ ਗਾਂ ਰਿਸ਼ਤਾ ਹੋਣਾ, ਉਹ ਮੁੰਡੇ ਵਾਲੇ ਪੁੱਛਣਗੇ ਕੁੜੀ ਕੀ ਕਰਦੀ ਆ, ਐਂਡ ਇਫ ਯੂ ਕੈਨ ਆਨਸਰ ਓ ਸ਼ੀ ਇਜ਼ ਅ ਡਾਕਟਰ, ਇੰਜੀਨੀਅਰ, ਲਾਇਰ, ਸਮਥਿੰਗ ਇਨ that sort, it's a selling point. I shouldn't say selling point, but it is. More appealing. Feature or highlight or appealing, right? जी. ਹੁੰਦਾ naturally ਕਈ ਵਾਰੀ ਜਦੋਂ ਆਪਾਂ ਥੋੜੀ ਨਾਨ ਕਨਵੈਨਸ਼ਨਲ ਰਾਊਟ ਕਰਦੇ ਹਾਂ, ਔਰ ਮੇਬੀ ਕੋਈ ਇਵਨ ਜਾਣਾ ਨਹੀਂ ਚਾਹੁੰਦਾ ਪੋਸਟ ਸੈਕੰਡਰੀ ਔਰ ਸਮਥਿੰਗ ਐਲਸ ਕਰਨਾ ਚਾਹੁੰਦਾ, ਦੈਟਸ ਓਕੇ, ਆਪਾਂ ਨੂੰ ਸਪੋਰਟ ਕਰਨਾ ਚਾਹੀਦਾ। ਮੈਂ ਦੇਖਿਆ ਕਈ ਵਾਰੀ ਕੋਈ ਕਹ ਲਓ ਐਕਟਰ ਬਣਨਾ ਚਾਹੁੰਦਾ, ਸਿੰਗਰ ਬਣਨਾ ਚਾਹੁੰਦਾ, ਇਹੋ ਜਿਹੀਆਂ ਚੀਜ਼ਾਂ ਸਮਟਾਈਮਸ ਆਪਾਂ ਕਹਿੰਦੇ ਹਾਂ ਬਈ ਇਹ ਕੀ ਹੋਇਆ, ਰਾਈਟ? ਇਹ ਕੋਈ ਕਰੀਅਰ ਹੋਈ, ਇਹ ਕੋਈ ਆਈ ਹੋਇਆ। ਆਪਾਂ ਨੂੰ ਆਲਵੇਜ਼ ਕਹ ਲਓ ਬੱਚੇ ਤੋਂ ਸੁਣਨਾ ਚਾਹੀਦਾ ਬਈ ਤੁਸੀਂ ਕੀ ਕਰਨਾ ਚਾਹੁੰਦੇ ਆ, ਐਂਡ ਅਸੀਂ ਤੁਹਾਡੀ ਸਪੋਰਟ ਕਿਵੇਂ ਕਰ ਸਕਦੇ ਹਾਂ ਤੁਹਾਨੂੰ ਇਸ ਮੁਕਾਮ ਤੱਕ ਪਹੁੰਚਣ ਤੇ, ਰਾਈਟ? ਇੱਕ ਤੁਹਾਨੂੰ ਮੈਂ ਸਵਾਲ ਪੁੱਛਾਂਗੀ ਕਮਰਸ਼ੀਅਲ ਬ੍ਰੇਕ ਤੋਂ ਬਾਅਦ। ਕਈ ਵਾਰੀ ਪੇਰੈਂਟਸ ਨੂੰ, ਹੁਣ ਤੁਸੀਂ ਇਹ ਸਵਾਲ ਧਿਆਨ ਨਾਲ ਸੁਣਨਾ, ਕਈ ਵਾਰੀ ਪੇਰੈਂਟਸ ਨਾ ਉਹ ਇਹ ਕਹਿ ਦਿੰਦੇ ਕਿ ਅਸੀਂ ਇੰਡੀਆ ਤੋਂ ਉੱਥੋਂ ਆ ਕੇ ਅਸੀਂ ਆਹ ਕੁਛ ਕਰ ਲਿਆ, ਕਿਉਂਕਿ ਅਸੀਂ ਪਲਾਨ ਨਹੀਂ ਸੀ ਕੀਤਾ, ਅਸੀਂ ਆਹ ਕਰਨਾ, ਅਸੀਂ ਪਲਾਨ ਨਹੀਂ ਸੀ ਕੀਤਾ ਟੈਕਸੀ ਚਲਾਉਣੀ, ਅਸੀਂ ਪਲਾਨ ਨਹੀਂ ਸੀ ਕੀਤਾ ਟਰੱਕ ਚਲਾਉਣਾ, ਤੇ ਤੁਸੀਂ ਕਿਉਂ ਨਹੀਂ ਜਿੱਦਾਂ ਅਸੀਂ ਕੀਤਾ ਨਾ ਕਿ ਜੋ ਸਾਨੂੰ ਕਰਨਾ ਪਿਆ ਸਾਨੂੰ, ਵਾਈ ਡੋਂਟ ਯੂ ਡੂ ਦੈਟ? ਵਾਪਸ ਹੁਣ ਇੱਕ ਬ੍ਰੇਕ ਤੋਂ ਬਾਅਦ ਪ੍ਰੋਗਰਾਮ ਪ੍ਰਵਾਸ ਦੇ ਵਿੱਚ ਤੁਹਾਡਾ ਸਵਾਗਤ ਹੈ। 10 ਮਿੰਟ ਦਾ ਸਮਾਂ ਰਹਿ ਗਿਆ, ਸੋ ਜਸਕਿਰਨ ਮਹਿਤਾ ਹੋਰਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਕਿਹੋ ਜੀ ਗੱਲਬਾਤ ਲੱਗੀ, ਕਿਉਂਕਿ ਅਸੀਂ ਉਹਨਾਂ ਦੀ ਲਾਈਫ ਬਾਰੇ ਥੋੜਾ ਜਿਹਾ ਜਾਣ ਕੇ, ਬਿਕਾਜ਼ ਪਰਸਨੈਲਿਟੀ ਪ੍ਰੋਫਾਈਲ ਹੁੰਦਾ ਤੇ ਜ਼ਿਆਦਾ ਉਹ ਕਿ ਜਿਹੜਾ ਸਾਡਾ ਹਿਊਮਨ ਬਿਹੇਵੀਅਰ ਹੈ, ਸਾਡੇ ਇੱਥੋਂ ਦੇ ਜਿਹੜੇ ਜਨਮੇ ਬੱਚੇ ਆ ਉਹਨਾਂ ਦੇ ਉੱਪਰ ਦੋਵਾਂ ਪਾਸਿਆਂ ਤੋਂ ਕਿਹੋ ਜੀ ਉਹਨਾਂ ਨੂੰ ਕਈ ਵਾਰੀ ਦੇਰ ਸਟਕ ਇਨ ਦਾ ਮਿਡਲ। ਸੋ ਸਵਾਲ ਮੈਂ ਤੁਹਾਨੂੰ ਪੁੱਛਿਆ ਸੀ ਪਹਿਲਾਂ ਬ੍ਰੇਕ ਤੋਂ ਪਹਿਲਾਂ, ਕੀ ਕਹਿੰਦੇ ਉਹਦੇ ਬਾਰੇ? ਸਵਾਲ ਤੁਹਾਡਾ ਇਟ ਵਾਸ ਇੰਟਰਸਟਿੰਗ ਬਿਕਾਜ਼ ਆਪਾਂ ਜਿਵੇਂ ਗੱਲ ਕਰਦੇ ਸੀ ਅਸੀਂ ਵੀ ਸੁਣਿਆ, ਰਾਈਟ, ਇਹ ਗੱਲ ਬਈ ਅਸੀਂ ਸਾਡੇ ਪੇਰੈਂਟਸ ਤੋਂ ਬਈ ਅਸੀਂ ਇਸ ਕੰਟਰੀ ਚ ਆਏ ਸੀ ਇੰਨੀ ਯੰਗ ਏਜ ਦੇ ਵਿੱਚ। ਮਾਈ ਪੇਰੈਂਟਸ ਵਰ 18 and 19, we came with nothing, ਤੇ ਹੁਣ ਅਸੀਂ ਕਹਿ ਲਓ ਆ ਲਾਈਫ ਬਿਲਡ ਕੀਤੀ ਤੁਹਾਡੇ ਵਾਸਤੇ, ਤੁਹਾਨੂੰ ਪੜ੍ਹਾਇਆ, ਤੁਹਾਨੂੰ ਇਸ ਮੁਕਾਮ ਤੇ ਪਹੁੰਚਾਇਆ, ਤੇ ਤੁਸੀਂ ਕਹਿ ਲਓ ਤੁਹਾਡੀ ਲਾਈਫ ਤਾਂ ਈਜ਼ੀ ਹੈ, ਤੁਹਾਨੂੰ ਤਾਂ ਸਿਲਵਰ ਪਲੈਟਰ ਮਿਲ ਗਿਆ ਵਿਦ ਸਿਲਵਰ ਸਪੂਨ, ਰਾਈਟ? ਐਂਡ ਤੁਹਾਨੂੰ ਉਹ ਸਟਰਗਲ ਨਹੀਂ ਕਰਨੀ ਪਈ ਜਿਹੜੀ ਅਸੀਂ ਕੀਤੀ ਤੁਹਾਡੇ ਵਾਸਤੇ, ਰਾਈਟ? ਜੀ। ਐਂਡ ਤੁਸੀਂ ਕਹਿ ਲਓ ਬਹੁਤ ਈਜ਼ਲੀ ਉਸ ਲੈਵਲ ਤੇ ਪਹੁੰਚ ਸਕਦੇ ਆ ਜਿੱਥੇ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਪਹੁੰਚੋ। Now that's very interesting because ਆਪਾਂ ਗੱਲ ਕਰਦੇ ਸੀ ਉਹਨਾਂ ਨੇ ਸਟਰਗਲ ਕੀਤੀ for survival. And I know ਮੈਂ ਆਪਦੇ ਪੇਰੈਂਟਸ 'ਚ ਦੇਖਦੀ ਹਾਂ ਇਹ ਚੀਜ਼, ਹਜੇ ਤੱਕ ਦੇਖਦੀ ਹਾਂ, they're going to be soon 60 years old, ਪਰ ਉਹਨਾਂ ਨੇ ਕਿੰਨੀ ਲਾਈਫ ਆਪਦੇ ਵਾਸਤੇ ਜਿਉਈ ਆ, ਆਪਦੇ ਸ਼ੌਂਕ ਵਾਸਤੇ ਕਹਿ ਲਓ, not much, ਮੈਂ ਹਜੇ ਤੱਕ ਕਹਿ ਸਕਦੀ ਹਾਂ ਨਹੀਂ ਉਹਨਾਂ ਨੇ, ਰਾਈਟ? ਬਿਕਾਜ਼ ਉਹਨਾਂ ਨੇ ਸਰਵਾਈਵ ਕੀਤਾ, ਸਟਰਗਲ ਕੀਤਾ to put food on the table, and ਸਾਨੂੰ ਉਹ ਲਾਈਫ ਦੇਣ ਜਿਹੜੀ ਉਹ ਚਾਹੁੰਦੇ ਸੀ, ਰਾਈਟ? ਸੋ ਸਾਡੀ ਜਨਰੇਸ਼ਨ ਹੁਣ ਥੋੜੀ ਡਿਫਰੈਂਟ ਆ ਗਈ ਆ, ਸਾਨੂੰ ਹੈਗਾ ਅਸੀਂ ਲਾਈਫ ਇੰਜੋਏ ਵੀ ਕਰੀਏ, ਅਸੀਂ ਉਹ ਡਿਸੀਜਨ ਲਈਏ ਲਾਈਫ ਦੇ ਵਿੱਚ ਜਿਹ ਸਾਨੂੰ ਖੁਸ਼ੀ ਮਿਲਦੀ ਆ, ਅਸੀਂ ਆਪਦੀ ਟੇਕ ਕੇਅਰ ਕਰੀਏ। ਸੈਲਫ ਕੇਅਰ ਇਹ ਟਰਮ ਆਈ ਡੋਨਟ ਇਵਨ ਥਿੰਕ ਸਾਡੇ ਪੇਰੈਂਟਸ 'ਚ ਐਗਜ਼ਿਸਟ ਕਰਦੀ ਸੀ, ਰਾਈਟ? ਲਾਈਕ ਉਹਨਾਂ ਨੇ ਇੰਨੇ ਘੰਟੇ ਕੰਮ ਕਰਨਾ, ਘਰੇ ਆ ਕੇ ਰੋਟੀ ਬਣਾਉਣੀ, ਸਾਨੂੰ ਸਕੂਲ ਛੱਡ ਕੇ ਆਉਣਾ, ਡੂ ਆਲ ਦਿਸ, ਗੋ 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 ਗੋ। ਉਹ ਸਾਰੇ ਦਿਨ ਦੇ ਵਿੱਚ ਕਹਿ ਲਓ 5 ਮਿੰਟ ਦਾ ਵੀ ਸਮਾਂ ਨਹੀਂ ਸੀ ਉਹਨਾਂ ਕੋਲੇ ਆਪਦੇ ਵਾਸਤੇ। ਜੀ, ਬਾਕੀ ਰਹਿੰਦਾ ਜਿਹੜਾ ਸਮਾਂ ਜੇ ਕਿਤੇ ਹੋਈ ਵੀ ਨਾ, ਜਸੂ ਦੇ ਵੁੱਡ ਡੂ ਇਟ ਸੋਸਾਇਟੀ ਲਈ, ਕਮਿਊਨਿਟੀ ਲਈ, ਰਿਸ਼ਤਿਆਂ ਲਈ, ਸਾਡੇ ਵੱਡੇ ਵੱਡੇ ਫੈਮਲੀਜ਼ ਆ, ਕੋਈ ਉਹਨਾਂ ਦੇ ਡਿਨਰ ਤੇ ਆ ਗਏ, ਕੋਈ ਉਹਨਾਂ ਦੇ ਜਸਟ ਮੋਰ ਫਾਰਮੈਲਿਟੀਜ਼। ਐਗਜ਼ੈਕਟਲੀ, ਆਪਣੇ ਲਈ ਜ਼ਿੰਦਗੀ ਨਹੀਂ ਜੀ ਉਹਨਾਂ ਨੇ, ਨਹੀਂ ਜੋਈ, ਰਾਈਟ? ਐਂਡ ਦੈਟਸ ਵਾਈ ਆਈ ਥਿੰਕ ਅਸੀਂ ਉਹ ਚੀਜ਼ ਦੇਖੀ, ਉਹਨਾਂ ਦੀ ਅੰਡਰਸਟੈਂਡ ਕੀਤੀ, ਤੇ ਇਸ ਰੀਜ਼ਨ ਕਰਕੇ ਸਾਨੂੰ ਲੱਗਦਾ ਵੀ ਇਹ ਚੀਜ਼ ਬਹੁਤ ਇੰਪੋਰਟੈਂਟ ਹੈਗੀ ਆ। ਹੁਣ ਹੁੰਦਾ, ਹਜੇ ਵੀ ਹੁੰਦਾ, ਮੈਨੂੰ ਹੁੰਦਾ ਕਈ ਵਾਰੀ ਈਵਨ ਦੋ ਗਿਲਟ ਵੀ ਇੱਕ ਹੁੰਦੀ ਹੈ ਬਈ ਓਕੇ ਐਜ਼ ਅ ਮਮ ਮੈਂ ਆਪਦੇ ਬੱਚੇ ਨੂੰ ਘਰੇ ਛੱਡ ਰਹੀ ਹਾਂ, ਮੇਰਾ ਕੰਮ ਹੀ ਪਿਆ, ਮੈਂ ਆ ਵੀ ਨਹੀਂ ਕੀਤਾ, ਪਰ ਫਿਰ ਵੀ ਹੁੰਦਾ ਬਈ ਨਹੀਂ, I have to go to the gym. ਅੱਧਾ ਘੰਟਾ 45 ਮਿੰਟ, not to be ਕਹਿ ਲਓ, ਕਈ people ਕਹਿ ਦਿੰਦੇ oh you're already so skinny, why are you going to the gym, or these things ਕਈ ਵੀ ਇਹ ਵੀ ਸੁਣੀ ਦੀਆਂ, right? But it's no, ਉਸ ਰੀਜ਼ਨ ਕਰਕੇ ਨਹੀਂ, it's just ਕਹਿ ਲਓ ਮੇਰੇ ਆਪਦੇ ਵਾਸਤੇ, right? well-being ਵਾਸਤੇ, ਆਪਦੀ well-being, mental well-being and physical well-being। ਕਈ ਵੀ ਤੁਹਾਨੂੰ ਬ੍ਰੇਕ ਚਾਹੀਦਾ ਹੁੰਦਾ, even though ਕਹਿ ਲਓ ਦਿਨ ਦੇ ਟਾਸਕ ਤਾਂ ਮੁੱਕਦੇ ਹੀ ਨਹੀਂ, right? ਕਹਿ ਲਓ ਲਾਈਫ ਮੁੱਕ ਜਾਂਦੀ, ਟਾਸਕਸ ਨਹੀਂ ਮੁੱਕਦੇ, ਪਰ ਸਾਡੇ ਵਾਸਤੇ ਉਹ ਚੀਜ਼ ਬਹੁਤ ਇੰਪੋਰਟੈਂਟ ਆ, ਬਸ ਆਪਦੀ ਲਾਈਫ ਜਿਉਈਏ, ਇੰਜੋਏ ਕਰੀਏ, ਰਾਈਟ? ਲਾਈਫ ਇਜ਼ ਸੋ ਸ਼ੋਰਟ, ਕਹਿ ਲਓ ਆਪਾਂ
ਸਟਰਗਲ ਤਾਂ ਸਾਰਿਆਂ ਨੇ ਕਰਨੀ ਆ, ਰੋਟੀ ਵੀ ਸਾਰਿਆਂ ਨੇ ਖਾਣੀ ਆ, ਐ ਵੀ ਨਹੀਂ ਵੀ ਆਪਾਂ ਕੋਈ ਭੁੱਖਾ ਰਹੂਗਾ, ਰਾਈਟ? ਪਰ ਸਾਨੂੰ ਇਹ ਹੈਗਾ ਵੀ ਅਸੀਂ ਲਾਈਫ ਆਪਦੀ ਇੰਜੋਏ ਕਰੀਏ, ਲਾਈਫ 'ਚ ਉਹ ਚੀਜ਼ ਦੇਖੀਏ ਜਿਹੜੀ ਸਾਡੇ ਪੇਰੈਂਟਸ ਨਹੀਂ ਦੇਖੀ। ਤੇ ਹੁਣ ਸਾਨੂੰ ਇਹ ਚੀਜ਼ ਬਹੁਤ ਇੰਪੋਰਟੈਂਟ ਹੈਗੀ ਹੈ ਬਈ ਓਕੇ ਹੁਣ ਅਸੀਂ ਉਸ ਮਕਾਨ ਤੇ ਪਹੁੰਚ ਚੁੱਕੇ ਆ ਬਈ ਸਾਨੂੰ ਮੈਨੂੰ ਲਾਈਕ ਕਹ ਲਓ ਕੋਈ ਵੀ ਫਾਈਨੈਂਸ਼ੀਅਲ ਵਰੀ ਨਹੀਂ, ਕੋਈ ਚੀਜ਼ ਦੀ ਵਰੀ ਨਹੀਂ, ਹੁਣ ਅਸੀਂ ਆਪਦੇ ਪੇਰੈਂਟਸ ਨੂੰ ਉਹ ਪਲ ਦਈਏ ਬਈ ਤਾਂ ਕਿ ਉਹ ਵੀ ਇੰਜੋਏ ਕਰ ਸਕਣ, ਰਾਈਟ? ਸੋ ਵੀ ਵਾਂਟ ਟੂ ਗਿਵ ਬੈਕ ਟੂ them. That's a good point. So exactly. Even parents ਵਾਸਤੇ ਵੀ ਜਿਹੜੇ ਸੁਣ ਰਹੇ ਨੇ ਨਾ, I know that ਕਈ ਵਾਰੀ ਅਸੀਂ ਕਹਿ ਦਿੰਦੇ ਕਿ ਜੀ ਬੱਚਿਆਂ ਵਾਸਤੇ ਅਸੀਂ ਆਹ ਕਰਦੇ, ਬੱਚਿਆਂ ਵਾਸਤੇ ਆਹ ਕਰਦੇ, ਕਈ ਵਾਰੀ ਉਹਦੇ ਨਾਲ ਨਾ ਗਿਲਟ ਵੀ ਬੱਚਿਆਂ ਦੇ ਵਿੱਚ ਤੁਸੀਂ ਪੈਦਾ ਕਰ ਦਿੰਦੇ ਹੋ ਕਿ ਮਾਈ ਪੇਰੈਂਟਸ ਡਿਡ ਸੋ ਮਚ, ਮੇਰੇ ਮਾਂ ਪਿਓ ਨੇ ਸਾਰੀ ਉਮਰ ਸਾਡੇ ਲਈ ਕੰਮ ਕੀਤਾ ਹੈ ਨਾ। ਕੰਮ ਵੀ ਜ਼ਰੂਰੀ, ਅਸੀਂ ਆਪਣੇ ਲਈ ਵੀ ਕੀਤਾ, ਇਕੱਲੇ ਬੱਚਿਆਂ ਲਈ ਨਹੀਂ, ਕਿਉਂਕਿ ਸਾਡੀ ਆਪਣੀ ਸਰਵਾਈਵਲ ਵੀ ਉਹਦੇ ਨਾਲ ਸੀ, ਪਰ ਉਹਦੇ ਵਿੱਚ ਜਿਹੜਾ ਬੱਚਿਆਂ ਨੂੰ ਗਿਲਟੀ ਫੀਲ ਕਰਾਉਣਾ ਉਹ ਬਹੁਤ ਮਾੜਾ ਹੈ। ਐਂਡ ਇਹ ਚੀਜ਼ ਮੈਂ ਦੇਖਦੀ ਹਾਂ ਆਲ ਦਾ ਟਾਈਮ, ਰਾਈਟ? ਐਂਡ ਨੈਚੁਰਲੀ ਆਪਾਂ ਦੇਖਦੇ ਹਾਂ ਆਪਣੀ ਕਮਿਊਨਿਟੀ ਦੇ ਵਿੱਚ ਹੈਗਾ ਬਈ ਲਾਈਕ ਯੂ ਨੋ ਤੁਸੀਂ ਆਪਦੇ ਪੇਰੈਂਟਸ ਦੇ ਨਾਲ ਰਹਿੰਦੇ ਆ, ਜਦੋਂ ਉਹ ਬਜ਼ੁਰਗ ਹੁੰਦੇ ਆ ਤੁਸੀਂ ਉਹਨਾਂ ਦੀ ਟੇਕ ਕੇਅਰ ਕਰਦੇ ਆ ਜੀ। ਹੁਣ ਇਹ ਚੀਜ਼ ਦੀ ਵੀ could have another talk show about this. I was going to say that because ਇਹ ਚੀਜ਼ ਬਹੁਤ ਟ੍ਰਿਕੀ ਹੋ ਚੁੱਕੀ ਆ ਅੱਜ ਕੱਲ। ਅਸੀਂ ਆਪਦੀ ਲਾਈਫ 'ਚ ਇੰਨੇ ਬਿਜ਼ੀ ਹੋ ਚੁੱਕੇ ਆ, ਸਟਰਗਲਸ ਇੰਨੀਆਂ ਹੈਗੀਆਂ, ਕਰੀਅਰ ਦਾ ਇੰਨਾ ਪ੍ਰੈਸ਼ਰ ਹੈਗਾ, ਗਾਂ ਸਾਡੇ ਨੈਕਸਟ ਜਨਰੇਸ਼ਨ ਦਾ ਪ੍ਰੈਸ਼ਰ ਹੈਗਾ, ਅਸੀਂ ਸੈਂਡਵਿਚ ਹੋ ਚੁੱਕੇ ਆ ਬਿਟਵੀਨ ਸਾਡੇ ਵੱਡੀ ਜਨਰੇਸ਼ਨ, ਸੋ ਸਾਡੇ ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ ਐਂਡ ਸਾਡੇ ਬੱਚੇ ਜੀ। ਹੁਣ ਤੁਸੀਂ ਉਹਨਾਂ ਦਾ ਖਿਆਲ ਰੱਖੋਗੇ ਕਿ ਉਹਨਾਂ ਦਾ ਖਿਆਲ ਰੱਖੋਗੇ ਕਿ ਆਪ ਦਾ ਖਿਆਲ ਰੱਖੋਗੇ? ਸੋ ਹੁਣ ਅੱਜ ਕੱਲ ਲੋਕ ਕਹਿ ਲਓ ਗਿਲਟੀ ਮਹਿਸੂਸ ਕਰਦੇ ਆ ਜੇ ਉਹਨਾਂ ਨੂੰ ਫॉर ਐਗਜ਼ਾਮਪਲ ਆਪਦੇ ਪੇਰੈਂਟਸ ਨੂੰ ਨਰਸਿੰਗ ਹੋਮ 'ਚ ਪਾਉਣਾ ਪਵੇ ਔਰ ਨੈਨੀ ਹਾਇਰ ਕਰਨੀ ਪਵੇ ਔਰ ਆਪ ਸੈਪਰੇਟ ਹਾਊਸ ਲੈਣਾ ਪਵੇ। ਇਸ ਚੀਜ਼ ਦਾ ਬਹੁਤ ਹੁੰਦਾ ਬਈ ਉਹ ਲੋਕ ਕੀ ਕਹਿਣਗੇ, ਉਹ ਐਂ ਕਹਿਣਗੇ ਬਈ ਤੁਸੀਂ ਆਪਦੇ ਪੇਰੈਂਟਸ ਦਾ ਧਿਆਨ ਨਹੀਂ ਰੱਖ ਸਕੇ ਔਰ ਤੁਸੀਂ ਉਹ ਟ੍ਰੈਡੀਸ਼ਨਲ ਵੈਲਿਊਜ਼ ਤੋਂ ਦੂਰ ਹੋ ਚੁੱਕੇ ਆ। ਐਂਡ ਵੀ ਸੀ ਦੈਟ, ਰਾਈਟ? ਬਿਕਾਜ਼ ਆਈ ਥਿੰਕ ਮੈਨੂੰ ਲੱਗਦਾ ਵੀ ਮੈਂ ਐਕਚੁਅਲੀ ਬਹੁਤ ਟ੍ਰੈਡੀਸ਼ਨਲ ਰਹੀ ਹਾਂ ਦੀ ਇੰਟਾਇਰ ਲਾਈਫ ਦੇ ਵਿੱਚ, ਰਾਈਟ? ਜੀ। I did well in school, I got a good job, I married someone from the same like religion as me, I live with my in-laws. ਮੈਨੂੰ ਹੈਗਾ ਮੇਰੇ ਬੱਚੇ ਦੇ ਵਿੱਚ ਵੀ ਉਹ ਟ੍ਰੈਡੀਸ਼ਨਸ ਹੋਣ ਜਿਹੜੇ ਮੇਰੇ ਵਿੱਚ ਸੀਗੇ, ਉਹ ਵੈਲਿਊਜ਼ ਹੋਣ। ਹਾਂ, ਬਟ ਤੁਸੀਂ ਹਰ ਇੱਕ 'ਚ ਇਹ ਅਸੰਪਸ਼ਨ ਨਹੀਂ ਕਰ ਸਕਦੇ। ਤੁਹਾਨੂੰ ਅਸੰਪਸ਼ਨ ਨਹੀਂ ਹੋਣੀ ਚਾਹੀਦੀ ਵੀ ਗਾਂ ਜੇ ਤੁਹਾਡੇ ਇੱਕ ਮੁੰਡਾ ਹੈਗਾ ਫॉर ਐਗਜ਼ਾਮਪਲ ਬਈ ਉਹਦਾ ਵਿਆਹ ਸਾਡੀ ਕਮਿਊਨਿਟੀ 'ਚ ਹੋਊਗਾ, ਸਾਡੀ ਡਾਟਰ ਇਨ ਲਾ ਸਾਡੇ ਨਾਲ ਰਹਿਣ ਆਊਗੀ, ਨੈਸੈਸਰੀਲੀ ਉਹ ਪੰਜਾਬੀ ਹੋਊਗੀ, ਉਹ ਸਾਡੇ ਟੇਕ ਕੇਅਰ ਕਰਨਗੇ। ਕਹਿ ਲਓ ਇਹ ਆਪਾਂ ਨੂੰ ਰੀਅਲਿਸਟਿਕ ਥੋੜਾ ਹੋਣਾ ਪੈਣਾ। ਜੇ ਹੋਇਆ ਤੁਹਾਡੀ ਲਾਈਫ ਦੇ ਵਿੱਚ ਵੈਲ ਐਂਡ ਗੁੱਡ, ਦੇयर इज ਨਥਿੰਗ ਰੋਂਗ ਵਿਦ ਇਟ, ਪਰ ਕਹਿ ਲਓ ਆਪਾਂ ਨੂੰ ਇਹ ਕਈ ਵਾਰੀ ਪ੍ਰੈਸ਼ਰ ਨਹੀਂ ਪਾਉਣਾ ਚਾਹੀਦਾ ਬਈ ਯੂ ਹੈਵ ਟੂ ਡੂ ਦਿਸ ਜੀ, ਬਿਕਾਜ਼ ਫਿਰ ਆਪਣਾ ਕਹਿ ਲਓ ਜੇ ਮਨ ਨਹੀਂ ਮਿਲਦਾ ਔਰ ਆਪਾਂ ਨੂੰ ਲੱਗਦਾ ਬਈ ਆਪਾਂ ਚੀਜ਼ ਪ੍ਰੈਸ਼ਰ ਦੇ ਵਿੱਚ ਕਰ ਰਹੇ ਆ, ਉਹਦਾ ਵੀ ਨਹੀਂ ਮਜ਼ਾ ਆਉਂਦਾ, ਰਾਈਟ? ਸੋ ਗੱਲ ਅਸਲ ਦੇ ਵਿੱਚ ਇਹੀ ਹੈ ਨਾ ਜਸੂ, ਜਿਵੇਂ ਆਪਾਂ ਆਪਣੇ ਬੱਚਿਆਂ ਲਈ ਜਿਵੇਂ ਪੇਰੈਂਟਸ ਕਹਿੰਦੇ ਕਿ ਅਸੀਂ ਬਹੁਤ ਕੁਝ ਕਰਦੇ ਆ, ਪਰ ਤੁਸੀਂ ਉਹਨਾਂ ਨੂੰ ਖੁਸ਼ ਵੀ ਤਾਂ ਦੇਖਣਾ ਚਾਹੁੰਦੇ ਹੋ ਨਾ। ਐਗਜ਼ੈਕਟਲੀ। ਜੇ ਤੁਸੀਂ ਉਹਨਾਂ ਨੂੰ ਖੁਸ਼ ਦੇਖਣਾ ਚਾਹੁੰਦੇ ਹੋ, ਗਾਈਡ ਉਹਨਾਂ ਨੂੰ ਜ਼ਰੂਰ ਕਰਨਾ ਚਾਹੀਦਾ। ਬਾਕੀ ਜਿਵੇਂ ਤੁਸੀਂ ਪਹਿਲਾਂ ਕਿਹਾ ਕਿਸਮਤ ਵੀ ਹੁੰਦੀ ਹੈ, ਕਈ ਵਾਰੀ ਤੁਸੀਂ ਕਿਸ ਪਾਸੇ ਨੂੰ ਤੁਹਾਡਾ ਕਰੀਅਰ ਜਾਂ ਕੋਈ ਚੇਂਜ ਹੋ ਜਾਂਦਾ ਤੇ ਪਰ see them happy and be happy for them. Exactly. I think that's the biggest thing and take home message ਕਹ ਲੋ ਇਹੀ ਹੈਗਾ ਬਈ ਤੁਸੀਂ ਆਪਦੇ ਬੱਚਿਆਂ ਨੂੰ ਸਹੀ ਵੈਲਿਊਜ਼ ਦਿਓ, ਸੰਸਕਾਰ ਦਿਓ, ਉਹਨਾਂ ਨੂੰ ਸਿਖਾਓ ਬਈ ਤੁਹਾਡੇ ਵਾਸਤੇ ਕੀ ਇੰਪੋਰਟੈਂਸ ਆ, ਰਾਈਟ? ਹੁਣ ਜਿਵੇਂ ਫॉर ਐਗਜ਼ਾਮਪਲ ਮੈਨੂੰ ਮੇਰੇ ਬੱਚੇ 'ਚ ਹੁੰਦਾ ਬਈ ਮੈਂ ਉਹਨੂੰ ਪੰਜਾਬੀ ਸਿਖਾਵਾਂ, ਪਾਠ ਸਿਖਾਵਾਂ, ਬਿਕਾਜ਼ these things were important to me. ਮੈਂ ਬਹੁਤ ਛੋਟੀ ਏਜ ਤੇ ਇਹ ਚੀਜ਼ਾਂ ਕਰਨ ਲੱਗੀ ਸੀ, ਸੋ ਹੁਣ ਮੈਨੂੰ ਹੈਗਾ ਮੈਂ ਉਹਨੂੰ ਵੀ ਸਿਖਾਵਾਂ, ਉਹਨੂੰ ਵੈਲਿਊਜ਼ ਦੇਵਾਂ, ਸਿੱਖੀ ਬਾਰੇ ਸਿਖਾਵਾਂ, ਉਹਨੂੰ ਆਏ ਨਾ ਕਵਾਂ ਬਈ ਓਕੇ ਤੇਰੇ ਮੈਂ ਜੂੜਾ ਕਰਨਾ, ਪਟਕਾ ਬੰਨਣਾ ਐਂਡ ਯੂ ਹੈਵ ਟੂ ਬਿਕਾਜ਼ ਤੇਰੇ ਡੈਡ ਕਰਦੇ ਆਏ ਜੀ। It's not, absolutely not. ਉਹਨਾਂ ਨੂੰ more so ਸਿਖਾਉਣਾ ਬਈ this is our history, this is why we do what we do, because ਜਿਵੇਂ ਮੈਂ ਪਹਿਲਾਂ ਕਿਹਾ ਸੀ ਆਪਣੀ Y ਵਾਲੀ ਜਨਰੇਸ਼ਨ ਆ ਚੁੱਕੀ ਆ, ਉਹ ਬਹੁਤ ਕੁਐਸਚਨ ਪੁੱਛਦੇ ਆ ਐਂਡ ਜੇ ਤੁਸੀਂ ਉਹਨਾਂ ਨੂੰ ਸਹੀ ਆਨਸਰ ਨਹੀਂ ਦਿਓਗੇ ਉਹ ਰਿਬੈਲ ਕਰਨਗੇ ਜੀ, ਰਾਈਟ? ਸੋ ਆਈ ਥਿੰਕ ਬੱਚਿਆਂ ਨੂੰ ਅੰਡਰਸਟੈਂਡ ਕਰੋ, ਤੁਹਾਨੂੰ ਪਤਾ ਹੋਣਾ ਚਾਹੀਦਾ ਬਈ ਮੇਰੀ ਬੱਚੇ ਦੀ ਖੁਸ਼ੀ ਇਸ ਚੀਜ਼ ਦੇ ਵਿੱਚ ਹੈਗੀ ਆ ਐਂਡ ਇੰਨਾ ਟਰਸਟ ਹੋਣਾ ਚਾਹੀਦਾ ਆਪਦੇ ਵੈਲਿਊਜ਼ ਤੇ ਬਈ ਜੇ ਮੈਂ ਸਹੀ ਵੈਲਿਊਜ਼ ਆਪਦੇ ਬੱਚੇ ਨੂੰ ਦਿੱਤੇ ਆ ਉਹ ਗਲਤ ਫੈਸਲਾ ਨਹੀਂ ਕਰੂਗਾ, ਉਹ ਆਪਦੀ ਲਾਈਫ ਆਪਦੇ ਤਰੀਕੇ ਨਾਲ ਜਿਉਂ ਜੀ, ਬਟ at the end of the day ਉਹ ਕੋਰ ਵੈਲਿਊਜ਼ ਉਹਦੇ ਵਿੱਚ ਰਹਿਣਗੇ ਐਂਡ that's very important and ਆਪਾਂ ਨੂੰ ਐਕਸਪੋਜ਼ ਕਰਨਾ ਚਾਹੀਦਾ ਬੱਚੇ ਨੂੰ ਹਰ ਇੱਕ ਚੀਜ਼ ਦਾ, ਰਾਈਟ? ਜਿਵੇਂ ਫॉर ਐਗਜ਼ਾਮਪਲ ਆਪਾਂ ਫਿਲੈਂਥਰਪੀ ਜਿਵੇਂ ਆਪਾਂ ਪਹਿਲਾਂ ਕਹਿੰਦੇ ਸੀ ਵੋਲੰਟੀਅਰਿੰਗ ਐਕਸੈਟਰਾ ਕਮਿਊਨਿਟੀ ਦੇ ਵਿੱਚ ਕਰਨੀ, ਆਪਣੇ ਵੈਲਿਊਜ਼ ਦੇਣੇ ਬੱਚਿਆਂ ਨੂੰ, they're very very important and ਜੇ ਆਪਾਂ ਉਹ ਸਹੀ ਦੇਵਾਂਗੇ then let them live their life.
ਬੜਾ ਵਧੀਆ at the end of the day it's their life ਬੜਾ ਵਧੀਆ ਪੁਆਇੰਟ ਤੁਸੀਂ ਐਡਰੈਸ ਕੀਤਾ ਕਿ ਜਦੋਂ ਬੱਚੇ ਬਾਕੀ ਕਮਿਊਨਿਟੀ ਦੇ ਬੱਚਿਆਂ ਨਾਲ ਵੀ ਸੋਸ਼ਲਾਈਜ਼ ਕਰਦੇ ਆ ਆਪਣੀ ਵੈਲਿਊਜ਼ ਤੇ ਇੰਨਾ ਯਕੀਨ ਰੱਖੋ ਕਿ ਉਹਨਾਂ ਨੂੰ ਕੋਈ ਐਵੇਂ ਨਹੀਂ ਲੈ ਜਾਏਗਾ exactly yeah and I think it is ਤੁਹਾਨੂੰ ਐ ਪਤਾ ਹੋਣਾ ਚਾਹੀਦਾ ਵੀ ਮੇਰਾ ਬੱਚਾ worst situation ਦੇ ਵਿੱਚ ਹੋ ਸਕਦਾ ਵੀ ਕਹਿ ਲਓ ਜਿਹੜੀ ਤੁਸੀਂ imagine ਕਰ ਸਕਦੇ ਆ ਪਰ ਉਸ ਸਿਚੁਏਸ਼ਨ ਦੇ ਵਿੱਚ ਉਹ ਅਪ ਆਊਟ ਹੋ ਜਾਊਗਾ ਰਾਈਟ ਬਿਕਾਜ਼ ਐਟ ਦੀ ਐਂਡ ਆਫ ਦ ਡੇ ਆਰ ਵੈਲਿਊਜ਼ ਡੋਨਟ ਗੋ ਐਨੀਵੇਅਰ ਆਪਾਂ ਜਿੱਥੇ ਮਰਜੀ ਜਾਵੜੀਏ ਜੀ ਸੋ ਆਲਵੇਜ਼ ਟਰਸਟ ਦੈਟ they're always gonna do what's right for them and ਉਹਨਾਂ ਨੂੰ ਬਸ support ਦਿਓ and at the end of the day open communication like I said is very important especially our generation ਵਾਸਤੇ very important ਹੈਗਾ ਵੀ ਬੱਚਿਆਂ ਨਾਲ discussions ਕਰੋ ਉਹਨਾਂ ਨਾਲ ਗੱਲਬਾਤ ਕਰੋ ਵੀ ਮੈਂ ਆਪਦੀ ਲਾਈਫ 'ਚ ਮਿਸਟੇਕਸ ਕੀਤੇ ਆ ਜਾਂ ਲਰਨ ਕੀਤਾ ਜੀ ਇਟਸ ਓਕੇ ਟੂ ਮੇਕ ਅ ਮਿਸਟੇਕ ਪਰ ਉਹ ਤੋਂ ਲਰਨ ਕਰੋ ਇਟਸ ਓਕੇ ਟੂ ਡਿਸਕਸ ਟੂ ਐਗਜ਼ੈਕਟਲੀ ਐਂਡ ਡਿਸਕਸ them openly right ਬਈ ਮੈਂ ਗਲਤੀ ਕੀਤੀ ਆ ਐਂਡ ਦੱਸਣਾ ਚਾਹੀਦਾ ਆਪਦੇ ਬੱਚੇ ਨੂੰ ਵੀ ਮੈਂ ਵੀ ਆਪਦੀ ਲਾਈਫ 'ਚ ਗਲਤੀਆਂ ਕੀਤੀਆਂ ਮੈਂ ਇੱਕ ਪਰਫੈਕਟ ਲਾਈਫ ਨਹੀਂ ਜਿਉਈ ਸਮਟਾਈਮਸ ਆਪਾਂ ਨੂੰ ਹੁੰਦਾ ਬਈ ਉਹ ਮੇਰੇ ਪੇਰੈਂਟਸ ਤਾਂ ਪਰਫੈਕਟ ਹੈਗੇ ਆ ਉਹ ਤਾਂ ਕੋਈ ਗਲਤੀ ਕਰਦੇ ਹੀ ਨਹੀਂ ਬਟ we see it ਵੀ ਨਹੀਂ ਕੋਈ ਵੀ ਨਹੀਂ ਪਰਫੈਕਟ ਹੈਗਾ ਰਾਈਟ ਪਰ ਉਹ 'ਚੋਂ ਕੋਈ ਲੈਸਨ ਲਰਨ ਕਰੋ ਤਾਂ ਕਿ ਉਹ ਰਿਪੀਟ ਨਾ ਕਰੇ right and ਜੇ ਰਿਪੀਟ ਕਰੇ ਵੀ ਉਹ 'ਚ fear ਨਾ ਹੋਵੇ I think fear number one enemy ਹੈਗੀ ਆ ਜੀ and that's why we see it all the time out of fear ਗਲਤੀਆਂ ਹੁੰਦੀਆਂ right ਡਰਾਉਣਾ ਨਹੀਂ ਚਾਹੀਦਾ ਡਰ ਨਹੀਂ ਬੱਚਿਆਂ ਦੇ ਮਨ ਦੇ ਵਿੱਚ ਉਸ ਨੂੰ ਨਹੀਂ ਘਰ ਕਰਨ ਦੇਣਾ ਚਾਹੀਦਾ ਉਹਨਾਂ ਨੂੰ ਕਿਉਂਕਿ ਕੌਨਫੀਡੈਂਸ ਵੀ ਤੁਹਾਡਾ ਚਲਾ ਜਾਂਦਾ ਜਦੋਂ ਤੁਹਾਡੇ 'ਚ fear ਹੈ 100% ਉਹ ਤੇ ਵੀ ਇਫੈਕਟ ਉੱਤੇ ਪ੍ਰਭਾਵ ਪੈਂਦਾ confidence is huge I think self confidence ਕਹ ਲੋ number one trait ਦੀ ਆ ਤੁਹਾਨੂੰ ਕਹ ਲੋ ਆਪ ਦਾ biggest fan ਤੁਸੀਂ ਆਪ ਹੀ ਹੋ and ਜੇ ਤੁਹਾਡੇ ਵਿੱਚ full confidence ਹੈਗਾ I say it all the time but I am my number one fan I'm also my number one enemy right ਤੁਹਾਨੂੰ ਆਪਦੇ 'ਚ pride ਹੋਣੀ ਚਾਹੀਦੀ ਆ ਆਪ 'ਚ confidence ਹੋਣਾ ਚਾਹੀਦਾ right and pride and ego the fine line ਹੈਗੀ ਆ so just don't pass that line thank you so much ਜਸਕਿਰਨ ਮਹਿਤਾ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਐਂਡ ਹੋਪਫੁਲੀ ਆਉਣ ਵਾਲੇ ਪ੍ਰੋਗਰਾਮਸ ਦੇ ਵਿੱਚ ਵੀ ਹੇਅਰ ਐਂਡ ਦੇਅਰ ਕਿਸੇ ਟੌਪਿਕ ਤੇ ਜਿਵੇਂ ਜੁਆਇੰਟ ਫੈਮਿਲੀਜ਼ ਦੀ ਕੀ ਸਟ੍ਰੈਸ ਕੀ ਪ੍ਰੈਸ਼ਰ ਹੁੰਦਾ ਕੀ ਅਗਲੀਆਂ ਵੈਲਿਊਜ਼ ਉਹ ਚਾ ਸਕਦੀਆਂ ਨੇ ਸੋ ਉਹਦੇ ਨਾਲ ਰਿਲੇਟਡ ਆਲ ਟਰਾਈ ਕਿ ਤੁਹਾਡੇ ਨਾਲ ਕਿਤੇ ਨਾ ਕਿਤੇ ਆਨ ਗੋਇੰਗ ਹੇਅਰ ਐਂਡ ਦੇਅਰ ਗੱਲਬਾਤ ਚੱਲਦੀ ਰਹੇ most definitely thank you Raj for your time this was nice ਮੈਨੂੰ ਐਗਜ਼ੈਕਟਲੀ ਨਹੀਂ ਪਤਾ ਸੀ ਅੱਜ ਆਪਣੀ ਕਨਵਰਸੇਸ਼ਨ ਕਿਹੜੇ ਰਾਊਂਡ ਜਾਊਗੀ ਬਟ no very very nice thank you so much